दे चावन प्याला मंगल बलों आप सबनों प्यार भरी जय गुरुदेव नमस्कार सत श्री अकाल आदाब जय भीम ते जय वाल्मीक जी। हाँ जी, जिथे कि भी आप कांसी टीवी देख रहे हो देश प्रदेश दे अपने परिवार उम्मीद है कि राज खुशी होवोगे। और हुण आपां एक घंटा कवि दरबार सजाउणा है और सब तो पहला मैं अपनी कविता बोलता हाँ, उस तो बाद लाइना खुलियां हैं। तुसीं 0300-770-2246 अगर इंग्लैंडों कर रहे हैं, अगर बाहरों करना तो 0044 ला के 300-770-2246 लाइना ला लो और मेरी कविता जो फिनिश होई उस तो बाद तुसीं आप आ जाना है जी। और कविता मेरी आज दी है सतगुर दी महिमा दे विच, मेरिया कुछ लाइना इस तरह हैं कि गुरु रविदास जी वो आलम आया जगते बन दुखियां दा सहारा, कई सच दा सूरज आखण लोकी कई आखण वो राम बनजारा, कई मनदे कि वो तो रब्बी रूप खुदा है खुद मानस बन आया, जिने गोवर्धनपुरी च चमार माजरे काशी दा सुत्ता भाग जगाया, पर कोई आखे कि वो दा क्रांतिकारी रैबर बेगमपुरे दा अनमोल हीरा, जी दी बाणी आखे साध संगत रा रहिए माधव जैसे मद फकीरा, पर विपर आखणे ये तां दुश्मन साडा ये साडा धर्म भ्रिष्ट है करदा, मत्थे तिलक लगाउंदा संख बजाउंदा धोती ला जंजुआ दा सुहांग भी है भरदा, शूद्र होके कर्म करे ये पंडतां वाले सोहं सतनाम हरी नित आरती पढ़दा, लोड़ा साईं दा ये तो नखुट ये नीच काहे पै नहीं करदा, ये तो हाकम करों भी नहीं हो डरदा, पर नूरी निरंकार अगों आख्या बंगार ओ तुसीं की जाणो पंडियो उदी लीला, जो सबदा है आपू सिरजनहार जी दी कृपा से हम सब सजे हैं, वो तो घट घट व्यापक सर्व ब्रह्मा दोम सोमना कोई सब एक तजे हैं, जात पात मत पूछिए प्रभु के कोई ना जात पात, ब्राह्मण खत्री बैसूद सबना की एका जात, ए जंजू त है मेरा बाणा तोती टिक्का तिलक लगाउणा, पैन रिहाम अचार जुगड़े बाज इना दे कीकू रहना, मैं नहीं हो जाना क्योंकि सतयुग सत त्रेता जगी द्वापर पूजा चार, तीनों युग तीनों दिड़े कल केवल नाम उधार, बस नित नाम ते आना क्योंकि वो तो कट कट में रम रहा है, ब्राह्मण जा कोई चंडाल नमाणा मैं साची प्रीत उस प्रभु संग लाई, पैज रखे ओ महरम मेरा सब ओदी बढ़ियाई, देखो विपरां दे रूं दे कोड़े डुब गए मेरी ठाई मन दी पथरी सिकादर आप तराई, गंगा शिव दे सिरों सी बगदी ओदी मेहर होई मेरी दौरी हेठां, गंगा आप बगाई मेरी कुली छुंदा सत्संग हुंदा रहन सबाई, ते दूर दराड्यों संगतां चले आवण बच्चे बुढ़े रल माई पाई, राजे रंग च फर्क न काई सबना जिया का एको साई, सिकंदर लोधी आया झाला आई करमा आई, ते मीरा तो तुम भी साथ ले आई क्योंकि मैं राम नाम तन ला दिया मेरा टांडा लद्या जाई, आओ राम बन जा रहे हो है सौदा नेक कमाई, प्यारा तो हर पल सिमरदा लिख करे वड्याई, सतगुर रविदास जी मेहर दे असाइयां तेरा अंत ना लिखिया जाई, प्रभु जी तेरा अंत ना लिखिया जाई। उन्हां दा अंत किसने लिख सकना, कोशिश है साडी और उन्हां दी महिमा बहुत अपरंपार है। सो लाइन आ गई है, कोल आ गई है जी। आनु जी जय गुरुदेव। ਜੈ ਗੁਰਦੇਵ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਿੰਦਰਾ ਸਾਹਿਬ ਜੀ, ਆਇਆਂ ਨੂੰ ਜੀ। ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ। ਕੀ ਹਾਲ ਚਾਲ ਜੀ? ਤੁਸੀਂ ਗੱਲ ਕੀਤੀ ਹੈ ਝੂਠ ਤੇ ਸੱਚ ਦੇ। ਹਾਂਜੀ, ਕੂੜ ਨੇ ਖੁੱਟੇ ਨਾਨਕਾ ਔੜਕ ਸੱਚ ਰਾਏ।
पर्दाफाश हो जाता। बिल्कुल कूड़ खुटे नानका ओड़क सत्सही बाजी वाह। हाँ जी, कविता भी मैं ये भी हैगी है कि लोग दूसरों के झूठ कूड़ गलतियां सारिया कड्ढन हर वे फिरते रहते हाँ। अपने आप देखा नहीं कि मैं की कर रहा है। आहा। पंजाबी च कहते कि मंजी अपनी हेठ छोटा मार के तक। ये कुछ लाइन है लिखा। हाँ जी बोलो। कहते झाड़ू दूजिया के वेले नित फेरदा है। झाड़ू दूजिया के वेले नित फेरदा है मंजी अपनी कदी छोटा मार के तक। मंजी अपनी कदे छोटा कदी मार के तक झूठ बोल बोल के कदी थकदा नहीं। झूठ बोल बोल के कदी थकदा नहीं कदी सच नूं भी विचार के तक। कदी सच नूं भी विचार के तक चिक्कड़ होरना उत्ते सुटण तों पहला। चिक्कड़ होरना उत्ते सुटण तों पहला झगे आपणे नूं जरा निखार के तक। झगे आपणे नूं जरा निखार के तक औगण दूजिया दे गिरने लगे चंगे। औगण दूजिया दे गिरने लगदे चंगे गुण किसे दे नूं ही शुमार के तक। गुण किसे दा भी शुमार के तक दूसर दूजिया उत्ते लाउणा बड़ा सौखा। दूसर दूजिया उत्ते लाउणा बड़ा सौखा गरेबान आपणे अंदर नाल दी मार के तक। गरेबान आपणे अंदर झाती मार के तक नजर हर एक दे सदा नुक्स हर एक दे सदा कढदा है। नुक्स हर एक दे सदा कढदा है सिफत किसे दीवी नूं कदी चितार के तक। सिफत किसे दीवी नूं कदी चितार के तक तक कन्न भर ले सुन सुन निंदा चुगली। कन्न भर ले सुन सुन निंदा चुगली कदी गुरबाणी नूं भी विचार के तक। कदे गुरबाणी नूं विचार के तक बाजी वाह। कन्न भर ले सुन सुन निंदा चुगली कदी गुरबाणी नूं भी विचार के तक सत्ता सत्ता चौधर नूं हर वेले लोचदा है। सत्ता चौधर नूं हर वेले लोचदा है कदी बन के सेवादार भी तक। कदी बन के सेवादार भी तक। सत्ता चौधर नूं हर वेले लोचदा है कदी बन के सेवादार भी तक फिक्र हर वेले तैनूं लोड़ दी पाई रहिंदी। फिक्र हर वेले तैनूं लोकां दी पाई पई रहिंदी जिंदगी आपणी नूं भी जरा संभाल के तक। बाबा फिक्र हर वेले तैनूं लोकां दी पई रहिंदी जिंदगी आपणी नूं भी जरा संवार के तक। जीवन मिलना नहीं एक वार वार तैनूं। जीवन मिलना नहीं एक फिर वार वार तैनूं हो सके तां इस नूं सिंगार के तक। जीवन मिलना नहीं ये वार वार तैनूं हो सके तां इस नूं सिंगार के तक। कहिंदे अपने कन्नां नूं इन्ना कच्चा ना रख। अपने कन्नां नूं इन्ना कच्चा ना रख चुगल खोर नूं सोच विचार के तक। अपने कन्नां नूं इन्ना कच्चा ना रख चुगल खोर नूं सोच विचार के तक पराई अग नूं बसंतर दा नाम दे दे। पराई अग नूं बसंतर दा नाम ना दे तपश अपने उत्ते भी कदी सार के तक। हाँ जी। पराई अग नूं बसंतर दा नाम ना दे तपश अपने उत्ते भी कदी सहार के तक सच हमेशा ही उभर के निखरदा है। सच हमेशा ही उभर के निखरदा है अपना कूड़ नूं भी जरा सुधार के तक। क्या बात है। अपने कूड़ नूं भी जरा सुधार के तक बाणा संतां वाला पा के पेखी फाल फिर दे। बाणा संतां वाला पा के पेखी साध फिर दे नकाब उन्हां दा थोड़ा उतार के तक। नकाब उन्हां दा थोड़ा उतार के तक मत्था रगड़ना झूठे डेरियां ते। आखिरी लाइन है जी। हाँ जी। मत्था रगड़ना झूठे डेरियां ते सच्चे गुरु नूं जदों नमस्कार के तक। मत्था रगड़ना झूठे डेरियां ते सच्चे गुरु नूं जदों नमस्कार के तक। सच्चे गुरु नूं जदों नमस्कार करके तक। वाह जी वाह। ਬਿਲਕੁਲ ਲੋਕੀ ਬਹਿਮਾ ਭਰਮਾ ਦੌੜੇ ਫਿਰਦੇ ਆ
ਜ਼ਿੰਦਗੀ ਜਿਹੜੀ ਆ ਉਹ ਸਾਫ ਔਰ ਨੀਤ ਸਾਫ ਹੋਣੀ ਚਾਹੀਦੀ ਆ। ਥੈਂਕ ਯੂ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਸਾਡੇ ਬਿੰਦਰਾ ਸਾਹਿਬ ਕਹਿੰਦੇ ਝਾੜੂ ਦੂਜਿਆਂ ਦੇ ਵਿਹੜੇ 'ਤੇ ਸਦਾ ਤੂੰ ਫੇਰਦਾ ਹੈ, ਕਦੇ ਆਪਣੇ ਮੰਜੇ ਹੇਠ ਝਾੜੂ ਮਾਰ ਕੇ ਤੱਕ। ਹਾਂ, ਆਪਣੇ ਤਾਂ ਮੰਜੇ ਥੱਲੇ ਹੁਣ ਝਾੜੂ ਮਾਰਨਾ ਹੀ ਨਹੀਂ ਆ। ਦੂਸ਼ਣ ਦੂਜਿਆਂ ਦੇ ਲਾਉਣਾ ਬੜਾ ਸੌਖਾ, ਕਦੇ ਆਪਣੇ ਗਰੇਬਾਨ 'ਚ ਵੀ ਮਾਰ ਕੇ ਤੱਕ। ਜੀ ਆਨ ਜੀ, ਜੈ ਗੁਰਦੇਵ। ਹਾਂਜੀ, ਸਤਿਕਾਰਯੋਗ ਵੀਰ ਜੀ, ਸਿਮਰਜੀਤ ਕੌਰ ਚਾਲ ਬੋਲਦੀ ਆ। ਸਿਮਰਜੀਤ ਚਾਲ ਜੀ, ਆਇਆਂ ਨੂੰ ਭੈਣ ਜੀ ਛੁੱਟੀ ਕੱਟ ਕੇ ਆਇਆਂ ਲੱਗਦੇ ਕਿਤੇ। ਹਾਂਜੀ ਹਾਂਜੀ ਵੀਰ ਜੀ, ਹੋਲਡੇ ਗਏ ਸੀਗੇ। ਕਿਆ ਬਾਤ ਹੈ, ਟਨੂਜ਼ੀਆ ਕੰਟਰੀ ਸੀ ਉਹ, ਟਨੂਜ਼ੀਆ, ਦੋ ਹਫ਼ਤੇ ਲਈ ਉੱਥੇ। ਸ਼ਾਬਾਸ਼, ਵੈਰੀ ਗੁੱਡ। ਹਾਂਜੀ, ਛੁੱਟੀ ਜ਼ਰੂਰ ਕਰਨੀ ਚਾਹੀਦੀ ਆ। ਹਾਂਜੀ ਹਾਂਜੀ, ਵੈਰੀ ਗੁੱਡ। ਅਤੇ ਵੀਰ ਜੀ, ਜੋ ਵੀ ਸਰੋਤੇ ਇਸ ਵੇਲੇ ਪ੍ਰੋਗਰਾਮ ਦੇ ਨਾਲ ਜੁੜੇ ਆ, ਸਾਰਿਆਂ ਨੂੰ ਪ੍ਰੇਮ ਭਰੀ ਜੈ ਗੁਰਦੇਵ, ਅਤੇ ਤੁਹਾਨੂੰ ਵੀ ਪ੍ਰੇਮ ਭਰੀ ਜੈ ਗੁਰਦੇਵ। ਧੰਨ ਗੁਰਦੇਵ ਜੀ, ਧੰਨ ਗੁਰਦੇਵ, ਸਾਰੇ ਸੰਸਾਰ ਨੇ ਤੁਹਾਡੀ ਜੈ ਗੁਰਦੇਵ ਸੁਣ ਲਈ ਹੈ। ਹਾਂਜੀ, ਔਰ ਤੁਸੀਂ ਅੱਜ ਕੀ ਲੈ ਕੇ ਆਏ ਆ? ਮੇਰੀ ਕਵਿਤਾ ਇਹ ਹੈਗੀ ਵੀਰ ਜੀ, ਇੰਦਰਜੀਤ ਹਸਨਪੁਰੀ ਦੀ ਲਿਖੀ ਹੋਈ ਆ। ਅੱਛਾ ਜੀ। ਹਾਂਜੀ, ਉਹ ਲਿਖਦਾ ਕਹਿੰਦਾ, ਨਾ ਬਣਨਾ ਪਟਵਾਰੀ ਮੌਂਛੀ, ਨਾ ਚੁੱਕਣੀ ਨੇਤਾ ਦੀ ਝੋਲੀ, ਮੈਂ ਤਾਂ ਬੇਬੇ ਸਾਧ ਬਣੂੰਗਾ। ਆਹਾ, ਪੜਨ ਪੁੱਲ ਦੇ ਮਾਰ ਤੂੰ ਗੋਲੀ, ਮੈਂ ਤਾਂ ਬੇਬੇ ਸਾਧ ਬਣੂੰਗਾ। ਸਾਧ ਬਣਨਾ, ਓ ਡੀਆ। ਪੜ੍ਹੇ ਲਿਖੇ ਨੇ ਧੱਕੇ ਖਾਂਦੇ, ਹਾਂ ਸਾਧ ਪਖੰਡੀ ਮੌਜ ਉਡਾਉਂਦੇ। ਮੌਜੇ ਉਹਨੇ ਤਾਂ ਮੌਜੇ ਲੱਗੀ ਆ। ਸਾਧਾ ਨੇ ਡੇਰੇ ਵਿੱਚ ਰਹਿੰਦੀ, ਸਦਾ ਹੀ ਦਵਾਈ ਤੇ ਨਿਤ ਹੋਲੀ, ਹਾਂ ਮੈਂ ਤਾਂ ਬੇਬੇ ਸਾਧ ਬਣੂੰਗਾ, ਮੈਂ ਸਾਧ ਬਣਨਾ। ਕੋਈ ਤਾਂ ਕਿੱਲਾ ਨਾਮ ਲਵਾਊ, ਕੋਈ ਸਰੀਆ ਸੀਮੈਂਟ ਲਿਆਊ, ਮਹਿਲ ਜਿਹਾ ਬਣ ਜਾਊ ਡੇਰਾ, ਰਾਜ ਕਰੂ ਤੇਰਾ ਪੁੱਤ ਘੋਲੀ। ਬਿਲਕੁਲ, ਮੈਂ ਤਾਂ ਬੇਬੇ ਸਾਧ ਬਣੂੰਗਾ, ਮੈਂ ਤਾਂ ਬਿਲਕੁਲ ਸਾਧ ਬਣੂੰਗਾ। ਹਾਂਜੀ, ਪਾਉ ਚਲਕਣੇ ਕੱਪੜੇ ਸੋਹਣੇ, ਹਾਂ ਦੇਖੀ ਮੇਰੇ ਟੌਰ ਕੀ ਹੋਣੇ, ਹਾਂ ਅੱਗੇ ਪਿੱਛੇ ਫਿਰੂਗੀ ਮੇਰੇ, ਹਾਂਜੀ ਫਿਰ ਸਰਦਾਰਾਂ ਦੀ ਟੋਲੀ, ਸੇਵਾਦਾਰਾਂ ਦੀ ਟੋਲੀ, ਹਾਂ ਮੈਂ ਤਾਂ ਬੇਬੇ ਸਾਧ ਬਣੂਗਾ। ਜੋ ਮਨ ਦੇ ਕਮਜ਼ੋਰ ਨੇ ਹੁੰਦੇ, ਹਾਂ ਬੇਈਮਾਨ ਜਾਂ ਚੋਰ ਨੇ ਹੁੰਦੇ, ਹਾਂ ਫੜ ਕੇ ਪੈਰ ਸਾਧ ਦੇ ਉਹੀ, ਹਾਂ ਜਾਂਦੇ ਸੋਨੇ ਸੋਨੇ ਦੇ ਵਿੱਚ ਤੋਲੀ, ਹਾਂਜੀ ਮੈਂ ਤਾਂ ਬੇਬੇ ਸਾਧ ਬਣੂਗਾ। ਬੁੱਧੂਆਂ ਦਾ ਇੱਥੇ ਨਾ ਘਾਟਾ, ਹਾਂ ਚਾਹੇ ਹੋਵੇ ਬਿਰਲਾ ਟਾਟਾ। ਬਿਲਕੁਲ, ਉਹਨਾਂ ਵਰਗਾ ਬਣ ਜਾਣਾ ਬੇਲੇ ਟਾਡਿਆ। ਸਭ ਸਾਧਾਂ ਦੇ ਚਰਨ ਪਕੜ ਕੇ, ਹਾਂ ਮੰਗਦੇ ਨੇ ਅੱਡ ਅੱਡ ਕੇ ਝੋਲੀ, ਹਾਂ ਮੈਂ ਤਾਂ ਬੇਬੇ ਸਾਧ ਬਣੂਗਾ। ਜਰਾ ਪਖੰਡ ਕਰਨ ਦੇ ਮੈਨੂੰ, ਹਾਂ ਚਮਤਕਾਰ ਦਿਖਲਾਉਂ ਤੈਨੂੰ, ਹਾਂ ਡੱਕਾ ਤੋੜੇ ਬਿਨਾਂ ਹੀ ਦੇਖੀ, ਹਾਂ ਨੋਟਾਂ ਨਾਲ ਭਰੂਗੀ ਝੋਲੀ, ਹਾਂ ਮੈਂ ਤਾਂ ਬੇਬੇ ਸਾਧ ਬਣੂਗਾ। ਬਿਲਕੁਲ, ਨੇਤਾ ਚਰਨਾਂ ਵਿੱਚ ਬਹਿਣਗੇ, ਹਾਂ ਆ ਕੇ ਆਸ਼ੀਰਵਾਦ ਲੈਣਗੇ, ਹਾਂ ਤੇਰੇ ਅਨਪੜ੍ਹ ਇਸ ਪੁੱਤ ਦੀ, ਹਾਂ ਸਿਆਸਤ ਵੀ ਬਣ ਜਾਊਗੀ ਗੋਲੀ, ਹਾਂ ਮੈਂ ਤਾਂ ਬੇਬੇ ਸਾਧ ਬਣੂਗਾ। ਦੇਖੀ ਕੈਸੀਆਂ ਖੇਡਾਂ ਖੇਡੂ, ਹਾਂ ਦੁਨੀਆਂ ਵਿੱਚ ਬਥੇਰੀਆਂ ਭੇਡਾਂ, ਹਾਂ ਪੜ੍ਹੇ ਲਿਖੇ ਵੀ ਚਾਰੂੰਗਾ ਮੈਂ, ਹਾਂਜੀ ਜਬ ਬੋਲੀ ਸਾਧਨ ਕੀ ਬੋਲੀ, ਹਾਂਜੀ ਮੈਂ ਤਾਂ ਬੇਬੇ ਸਾਧ ਬਣੂਗਾ। ਇੱਥੇ ਭੋਏ ਲੋਕ ਬਥੇਰੇ, ਹਾਂ ਜਿਹੜੇ ਭਗਤ ਬਣਨਗੇ ਮੇਰੇ, ਬਿਲਕੁਲ ਅਗਲਾ ਜਨਮ ਸੁਧਾਰਨ ਲਈ ਜੋ, ਹਾਂ ਇਸ ਜਨਮ ਨੂੰ ਜਾਂਦੇ ਰੋਲੀ, ਮੈਂ ਤਾਂ ਬੇਬੇ ਸਾਧ ਬਣੂਗਾ। ਸੰਗਤ ਕਰਦੀ ਪਿਆਰ ਹੋਊਗੀ, ਹਾਂ ਮੇਰੇ ਥੱਲੇ ਕਾਰ ਹੋਊਗੀ, ਬਿਲਕੁਲ ਇੰਨਾ ਚੜ ਚੜਾਵਾ ਚਾਹੇ, ਹਾਂ ਭਰ ਲਈ ਨੋਟਾਂ ਨਾਲ ਪੜੋਲੀ, ਹਾਂ ਮੈਂ ਤਾਂ ਬੇਬੇ ਸਾਧ ਬਣੂਗਾ। ਅਮਰੀਕਾ ਇੰਗਲੈਂਡ ਕਨੇਡਾ, ਹਾਂ ਗੇੜਾ ਲਾਊ ਜਹਾਜ਼ ਤੇ ਏਡਾ, ਬਿਲਕੁਲ ਇੰਨੀ ਮਾਇਆ ਇਕੱਠੀ ਕਰ ਲਊ, ਹਾਂ ਪਾਣੀਏ ਤੋਂ ਵੀ ਜਾਏ ਨਾ ਤੋਲੀ, ਹਾਂ ਮੈਂ ਤਾਂ ਬੇਬੇ ਸਾਧ ਬਣੂਗਾ। ਮੈਂ ਬਣ ਤੈਨੂੰ ਆਪ ਵਿਧਾਤਾ, ਹਾਂ ਤੂੰ ਬਣੇਗੀ ਜਗਤ ਦੀ ਮਾਤਾ, ਹਾਂ ਕਿਆ ਬਾਤ ਹੈ, ਬੱਚੇ ਰਹਾਂਗੇ ਹਸਨਪੁਰੀ ਨੇ, ਜੇ ਨਾ ਸਾਡੀ ਪੱਤਰੀ ਫੋਲੀ, ਹਾਂ ਜੇ ਨਾ ਸਾਡੀ ਪੱਤਰੀ ਫੋਲੀ,
मैं ता बेबे साध बनूंगा, मैं ता बेबे साध बनूंगा। माँ जी वाह, बिल्कुल जी साध बन गए। बहुत बहुत धन्यवाद। थैंक यू मेरी भैन, बहुत बढ़िया तुहाड़ी बेअंगवाई कविता, बहुत सोहनी कविता सी। हाँ जी, मैं क्या वीर जी जरा सरोते हाथ लैन। हाँ जी, मौजा लगी हुई है साथ बन के कोई कह नहीं करना पैंदा। बहुत शुक्रिया। साड़ी भैन सिम जी चाल जी जिहड़ी कि हॉलीडे करके आए आ दो हफ्ते, और अज उन्होंने हाजिरी लाई थी। बहुत बेअंगवाई कविता के साथ बनना आप। हाँ जी जी, आनू जी जय गुरुदेव। हेलो जी, मोहम्मद बोल रहा मैं। डॉक्टर मोहम्मद जी जी, क्या हाल चाल? बस अल्लाह शुक्र है। आज मैं एक अंग्रेजी की एक नज़म है और पंजाबी च मैं तर्जमे की एक नज़म पढ़ी है। अच्छा जी, तो अंग्रेजी च वेरा लिन ने गाई सी, तो पंजाबी च मैं तर्जमा सुनाना। क्या बात है, सुनाओ जी। मैं तेनू फिर मिलांगा किथे किस तरह पता नहीं। अच्छा, शायद तेरे तखयल दी झड़क बन के। हाँ, तेरे कैनवस से उतरांगा या होरे तेरे कैनवस दे उत्ते एक रास सुमाई तकीर बन के। अच्छा, खामोश तेनू तकदा रवांगा या होरे एक चश्मा बन के। हाँ, ए जीवन झरनिया दा पानी उड़दा मैं पानी दिया बूंदा। अच्छा, तेरे पिंडा ते मिलांगा ते एक ठंडक जेही बन के। हाँ जी, मैं और कुछ नहीं जानता पर इन्ना जानता। हाँ, कि वक्त जो भी करेगा वो जन्म मेरे नाल रहेगा। आहा, ए जिस्म मुकदा है ते सब कुछ मुक जांदा। बिल्कुल, पर चीतियां दे ताके कायनाती कना दे होंदे मैं उना कना नू छुआंगा। आहा, मैं तेनू फेर मिलांगा। मैं तेनू फेर मिलांगा। बहुत बहुत शुक्रिया। क्या बात है, बहुत बढ़िया तुम कविता बनाई है जी। डॉक्टर साहब तुम तो शायर होने लगे हैं। शुरू तो बस कुछ लिखन पढ़न का मैं शौक रहा हमेशा। बहुत अच्छा जी, बहुत अच्छा, थैंक यू थोड़ा, बहुत शुक्रिया। ऐसी डॉक्टर मोहम्मद आजाद जी जेडे के अपनी कवितावान जीडिया अंग्रेजी तो पंजाबी में उड़सा करके सुना गया। क्या बात है, परमात्मा इन्हें राजी रखे, और बहुत सोहनी कोशिश कर रहे हैं, और बोलने का लहजा भी जड़ा काफ़ी अच्छा है। बहुत शुक्रिया जी आजाद साहब, थोड़ा थैंक यू। कहिंदा मैं तुहानू फिर जरूर मिलूंगा, क्योंकि मेरे मन दे विच जदों कशिश हुंदी आ तो फिर तुसीं मिलदे ही मिलदे आ। ते और जिस तरह बिंद्रा साहब ने कहा कि सच जिहड़ा आ उह सच रहिंदा आ, ते झूठ जिहड़ा उह झूठ रहिंदा। ते चाल जी भैन तां अपनी कविता वधिया सुना गया पखंडी साधा की। हाँ जी जी, आनू जी जय गुरुदेव। हाँ जी बंगड़ साहब, तुहानू तुहाडे स्टाफ नू ते तुहाडे सारे दर्शकों नू गुरुदेव सिंह भोगल वालों पीटवरा तो आदाब नमस्कार, सत श्री अकाल, जय गुरुदेव ते वाहिगुरु जी का खालसा वाहिगुरु जी की फतेह। भोगल साहब जी, आनू जी जी, बहुत धन्यवाद, धन्यवाद जी। आ गए महाराज, की लै गए साहब? अज प्यार सिर मत्थे, तुहाडा हुक्म सिर मत्थे, तुहाडी खुल दिली सिर मत्थे। मैं कहा जी अं तो थोड़ी उड़ीक करते हैं कि साड़ी जिहड़ी शायरी हुंदी आ हर हफ्ते उहदे विच थोड़ा जिहड़ा हाजिरी लाउणा एक बहुत मायने रखदा। हाँ जी, अज की लैके आए? बिल्कुल, इह ते परिवार बनिया होया, जदों इदां इदां दे प्रोग्राम हुंदे परिवार बनिया, जिवें बीबी चाल नूं असीं जी आया कहिंदे, छुट्टियां कट के आए ने। हाँ जी, ते इह सारा परिवार है अपना। बिल्कुल बिल्कुल। ते बंगड़ साहब, अज मैं नज़म जिहड़ी पढ़न लगा वह है कला अते कलाकार। कला अते कलाकार, हाँ जी कलाकार। हाँ, क्या बात है। परमात्मा भी एक बहुत बड़ा कलाकार वा, जिन्हें कला आई दुनिया जोक्ष ने बना दिता। बिल्कुल जी, उन्हें उदी कला दा केड़ा क्या कहना, कोई अंत नहीं। बिल्कुल बिल्कुल, साइंसदान भी उन्हें बनाए, थोड़े अर्गे शायर भी उन्हें बनाए, और हर एक चंगे मंदे मालक ने ही बनाए आ, वो बड़ा कलाकार है। उन्होंने कला का अंत कोई नहीं, कोई अंत नहीं। वाह जी वाह। हाँ जी, लो बंगड़ साहब मैं शुरू करदा फिर। करो जी। लिखिया वे अर्शी इल्म द्वारा फर्शी सोच बदले। अर्शी इल्म द्वारा फर्शी सोच बदले, सोच करके होण सचियार लोकी, अकल नाल ही बेअकली दूर हुंदी, होश करके होण होशियार लोकी।
ਅਰਸ਼ੀ ਇਲਮ ਦੁਆਰਾ ਫਰਸ਼ੀ ਸੋਚ ਬਦਲੇ ਸੋਚ ਕਰਕੇ ਹੋਣ ਸਚਿਆਰ ਲੋਕੀ ਓਏ ਅਕਲ ਨਾਲ ਹੀ ਬੇਅਕਲੀ ਦੂਰ ਹੁੰਦੀ ਹੋਸ਼ ਕਰਕੇ ਹੋਣ ਹੁਸ਼ਿਆਰ ਲੋਕੀ ਬਈ ਜਿਹੜੇ ਸੁੰਦਰ ਪਾਏਦਾਰ ਰਚਨਾਵਾਂ ਪੇਸ਼ ਕਰਦੇ ਤੁਹਾਡੇ ਵਰਗੇ ਜਿਹੜੇ ਸੁੰਦਰ ਪਾਏਦਾਰ ਰਚਨਾਵਾਂ ਪੇਸ਼ ਕਰਦੇ ਉਹਨਾਂ ਕਲਾਕਾਰਾਂ ਦਾ ਹਰ ਸਤਿਕਾਰ ਲੋਕੀ ਕਲਾ ਵਿੱਚੋਂ ਹੀ ਕਲਾਕਾਰ ਨਜ਼ਰ ਆਵੇ ਤਾਂਹੀਓ ਕਲਾਕਾਰਾਂ ਨੂੰ ਕਰਨ ਪਿਆਰ ਲੋਕੀ ਬਿਲਕੁਲ ਕਿਆ ਬਾਤ ਹੈ ਜਿਹੜੇ ਸੁੰਦਰ ਪਾਏਦਾਰ ਰਚਨਾਵਾਂ ਪੇਸ਼ ਕਰਦੇ ਹਾਂ ਉਹਨਾਂ ਕਲਾਕਾਰਾਂ ਦਾ ਕਰਨ ਸਤਿਕਾਰ ਲੋਕੀ ਓਏ ਕਲਾ ਵਿੱਚੋਂ ਹੀ ਕਲਾਕਾਰ ਨਜ਼ਰ ਆਵੇ ਤਾਂਹੀਓ ਕਲਾਕਾਰਾਂ ਨੂੰ ਕਰਨ ਪਿਆਰ ਲੋਕੀ ਬੰਗੜ ਸਾਹਿਬ ਤਾਂਹੀਓ ਕਲਾਕਾਰਾਂ ਨੂੰ ਕਰਨ ਪਿਆਰ ਲੋਕੀ ਹਾਂਜੀ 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 ਬਈ ਆਪਣੀ ਕਲਾ ਰਾਹੀਂ ਕਰਤੇ ਕਾਇਨਾਤ ਸਿਰਜੀ ਆਪਣੀ ਕਲਾ ਰਾਹੀਂ ਕਰਤੇ ਕਾਇਨਾਤ ਸਿਰਜੀ ਤਾਂਹੀਓ ਕਹਿੰਦੇ ਨੇ ਸੁੰਦਰ ਸੰਸਾਰ ਲੋਕੀ ਇਸ ਨੂੰ ਕਲਾ ਦਾ ਹੀ ਚਮਤਕਾਰ ਕਹੀਏ ਸੋਹਣੀ ਕਲਾਕਾਰੀ ਵੇਖ ਹੋਣ ਸਰਸ਼ਾਰ ਲੋਕੀ ਵਾਹ ਜੀ ਵਾਹ ਆਪਾਂ ਜਦੋਂ ਜਦ ਬਾਹਰ ਦੇ ਆਲਾ ਦੁਆਲਾ ਦੇਖਦੇ ਹਾਂ ਕਹਿੰਦੇ ਭਾਈ ਸੱਚੇ ਪਾਤਸ਼ਾਹ ਕਿੱਦਾਂ ਕੀਤਾ ਤੂੰ ਸਾਰਾ ਕੁਛ ਆਪਣੀ ਕਲਾ ਰਾਹੀਂ ਕਰਤੇ ਕਾਇਨਾਤ ਸਿਰਜੀ ਤਾਂਹੀਓ ਕਹਿੰਦੇ ਨੇ ਸੁੰਦਰ ਸੰਸਾਰ ਲੋਕੀ ਇਸ ਨੂੰ ਕਲਾ ਹੀ ਚਮਤਕਾਰ ਕਹੀਏ ਸੋਹਣੀ ਕਲਾਕਾਰੀ ਵੇਖ ਹੋਣ ਸਰਸ਼ਾਰ ਲੋਕੀ ਬਈ ਜੇਕਰ ਕਿਰਤ ਅਤੇ ਕੀਰਤੀ ਜੀਵਨ ਆਧਾਰ ਹੋਵੇ ਹਾਂ ਬੰਗੜ ਸਾਹਿਬ ਬਿਲਕੁਲ ਜੇਕਰ ਕਿਰਤ ਅਤੇ ਕੀਰਤੀ ਜੀਵਨ ਆਧਾਰ ਹੋਵੇ ਫਿਰ ਕਰ ਲੈਂਦੇ ਸਹਿਜੇ ਭਵਜਲ ਪਾਰ ਲੋਕੀ ਬਈ ਕਲਾਕਾਰਾਂ ਦੀ ਜੱਗ ਨੂੰ ਦੇਣ ਵੱਡੀ ਤਾਂਹੀਓ ਇਹਨਾਂ ਰੱਬੀ ਰੂਹਾਂ ਤੋਂ ਜਾਣ ਬਲਿਹਾਰ ਲੋਕੀ ਯਾਰੋ ਕਲਾਕਾਰਾਂ ਦੀ ਜੱਗ ਨੂੰ ਦੇਣ ਵੱਡੀ ਤਾਂਹੀਓ ਇਹਨਾਂ ਰੱਬੀ ਰੂਹਾਂ ਤੋਂ ਜਾਣ ਬਲਿਹਾਰ ਲੋਕੀ ਬੰਗੜ ਸਾਹਿਬ ਤਾਂਹੀਓ ਇਹਨਾਂ ਰੱਬੀ ਰੂਹਾਂ ਤੋਂ ਜਾਣ ਬਲਿਹਾਰ ਲੋਕੀ ਵਾਹ ਜੀ ਵਾਹ ਬਹੁਤ ਸ਼ੁਕਰੀਆ ਜੀ ਬਈ ਇਸ ਕਲਾ ਨੂੰ ਕਿਹੜਾ ਨਾਂ ਦਈਏ ਇੱਕ ਹੋਰ ਕਲਾ ਪੇਸ਼ ਕਰਨ ਲੱਗਾ ਆ ਜਿਹੜੀ ਅੱਜ ਹੋ ਰਹੀ ਆ ਚਾਰ ਚੁਫੇਰੇ ਹਾਂਜੀ ਹਾਂਜੀ ਇਸ ਕਲਾ ਨੂੰ ਕਿਹੜਾ ਨਾਂ ਦਈਏ ਭਾਸ਼ਣਾ ਰਾਹੀਂ ਜਦੋਂ ਭੜਕਾਉਣ ਲੋਕੀ ਮਸਲੇ ਸੁਲਝਾਉਣ ਦੀ ਘੱਟ ਹੀ ਗੱਲ ਹੁੰਦੀ ਉਲਝਾਉਣ ਵਿੱਚ ਹੀ ਸਮਾਂ ਗਵਾਉਣ ਲੋਕੀ ਬਹੁਤ ਸਾਰਾ ਇਹ ਹੋ ਰਿਹਾ ਆ ਹੋ ਰਿਹਾ ਜੀ ਹੋ ਰਿਹਾ ਇਸ ਕਲਾ ਨੂੰ ਕਿਹੜਾ ਨਾਂ ਦਈਏ ਭਾਸ਼ਣਾ ਰਾਹੀਂ ਜਦੋਂ ਭੜਕਾਉਣ ਲੋਕੀ ਓਏ ਮਸਲੇ ਸੁਲਝਾਉਣ ਦੀ ਘੱਟ ਹੀ ਗੱਲ ਹੁੰਦੀ ਉਲਝਾਉਣ ਵਿੱਚ ਹੀ ਸਮਾਂ ਗਵਾਉਣ ਲੋਕੀ ਬੇ ਕੂੜ ਕੁਫਰ ਨਾਲ ਘਿਓ ਖਿਚੜੀ ਹੋਏ ਰਹਿੰਦੇ ਕੂੜ ਕੁਫਰ ਨਾਲ ਘਿਓ ਖਿਚੜੀ ਹੋਏ ਰਹਿੰਦੇ ਸੱਚ ਤਾਂ ਹੀ ਬਿੱਛੂ ਡੰਗ ਫਰਮਾਉਣ ਲੋਕੀ ਮਿੱਠੇ ਨੂੰ ਕੌੜਾ ਤੇ ਕੌੜੇ ਨੂੰ ਕਹਿਣ ਮਿੱਠਾ ਐਸੀ ਕਲਾਕਾਰੀ ਤੋਂ ਸਦਾ ਘਬਰਾਉਣ ਲੋਕੀ ਬੰਗੜ ਸਾਹਿਬ ਮਿੱਠੇ ਨੂੰ ਕੌੜਾ ਤੇ ਕੌੜੇ ਨੂੰ ਕਹਿਣ ਮਿੱਠਾ ਐਸੀ ਕਲਾਕਾਰੀ ਤੋਂ ਸਦਾ ਘਬਰਾਉਣ ਲੋਕੀ ਯਾਰ ਐਸੀ ਕਲਾਕਾਰੀ ਤੋਂ ਸਦਾ ਘਬਰਾਉਣ ਲੋਕੀ ਬੰਗੜ ਸਾਹਿਬ ਅਗਲਾ ਬਾਂਦਵਾ ਜੀ ਬਾਂਦਵਾ ਬੰਗੜ ਸਾਹਿਬ ਹਾਂਜੀ ਬਈ ਪਰ ਉਪਕਾਰ ਜਿਹਾ ਨਾ ਜੱਗ ਤੇ ਪੁੰਨ ਕੋਈ ਬਿਲਕੁਲ ਪਰ ਉਪਕਾਰ ਜਿਹਾ ਸ਼ੁਕਰੀਆ ਪਰ ਉਪਕਾਰ ਜਿਹਾ ਨਾ ਜੱਗ ਤੇ ਪੁੰਨ ਕੋਈ ਤਾਂਹੀਓ ਪਰ ਉਪਕਾਰੀ ਨੂੰ ਕਰਨ ਪ੍ਰਣਾਮ ਲੋਕੀ ਜਮਾਨੇ ਤਾਈ ਨੇ ਜਦੋਂ ਬਦਲ ਛੱਡਦੇ ਐਸੀ ਰੂਹਾਨੀ ਕਲਾਕਾਰ ਨੂੰ ਕਰਨ ਸਨਮਾਨ ਲੋਕੀ ਪਰ ਉਪਕਾਰ ਜਿਹਾ ਨਾ ਜੱਗ ਤੇ ਪੁੰਨ ਕੋਈ ਤਾਂਹੀਓ ਪਰ ਉਪਕਾਰੀ ਨੂੰ ਕਰਨ ਪ੍ਰਣਾਮ ਲੋਕੀ ਜਮਾਨੇ ਤਾਈ ਨੇ ਜਦੋਂ ਬਦਲ ਛੱਡਦੇ ਐਸੇ ਰੂਹਾਨੀ ਕਲਾਕਾਰਾਂ ਦਾ ਕਰਨ ਸਨਮਾਨ ਲੋਕੀ ਬਈ ਉੱਚੇ ਸੁੱਚੇ ਕਲਾਕਾਰ ਜੀਵਨ ਸਿਹਤ ਦੇ ਭੰਡਾਰ ਹੁੰਦੇ ਹਾਂ ਉੱਚੇ ਸੁੱਚੇ ਕਲਾਕਾਰ ਜੀਵਨ ਸਿਹਤਾਂ ਦੇ ਭੰਡਾਰ ਹੁੰਦੇ ਲੈਣ ਇਹਨਾਂ ਤੋਂ ਅੰਦਰ ਰੂਹਾਨੀ ਆਹਾਰ ਲੋਕੀ ਸਮਾਜ ਅੰਦਰ ਕਲਾਤਮਕ ਭੋਗਲ ਰੰਗ ਭਰ ਕੇ ਸਭਿਆਚਾਰ ਨੂੰ ਲੈਂਦੇ ਸ਼ਿੰਗਾਰ ਲੋਕੀ ਸਭਿਆਚਾਰ ਸਮਾਜ ਅੰਦਰ ਕਲਾਤਮਕ ਭੋਗਲ ਰੰਗ ਭਰ ਕੇ ਸਭਿਆਚਾਰ ਨੂੰ ਲੈਂਦੇ ਸ਼ਿੰਗਾਰ ਲੋਕੀ ਬੰਗੜ ਸਾਹਿਬ ਇਹ ਸੱਚ ਹੈ ਚਿੱਟੇ ਦਿਨ ਵਰਗਾ ਮੰਨ ਕੇ ਚੱਲਣਾ ਪਊ
ਭਈ ਸੱਭਿਆਚਾਰ ਨੂੰ ਲੈਂਦੇ ਸ਼ਿੰਗਾਰ ਲੋਕੀ ਬਿਲਕੁਲ ਜੀ ਬਿਲਕੁਲ ਇਹ ਕਲਾਕਾਰ ਜਿਹੜੇ ਕਵੀ ਲੋਕ ਨੇ ਇਹ ਇਹ ਦੇਖੋ ਸਮਾਜ ਵਾਸਤੇ ਬਹੁਤ ਜ਼ਰੂਰੀ ਆ ਗੁਰੂ ਦਸਵੇਂ ਪਾਤਸ਼ਾਹ ਨੇ 52 ਕਵੀ ਤਾਂ ਹੀ ਸਥਾਪਿਤ ਕੀਤੇ ਸਨ ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਇਹ ਆਪਣੇ ਕਵੀਆਂ ਦੀ ਬਿਲਕੁਲ ਕਵੀ ਦਾ ਕੰਮ ਹੈ ਬੰਗਰ ਸਾਹਿਬ ਇੰਨੀ ਕੁ ਹਾਜ਼ਰੀ ਲਾ ਲਿਓ ਮੇਰੇ ਵੀਰ ਅੱਜ ਮੈਂ ਕਿਹਾ ਜੀ ਲੱਗ ਗਈ ਆ ਤੁਹਾਡਾ ਬਹੁਤ ਧੰਨਵਾਦ ਮੈਂ ਬਹੁਤ ਹੋਰ ਤਰ੍ਹਾਂ ਬੋਲਿਆ ਅਤੇ ਮੈਨੂੰ ਖਾਂਸੀ ਬਹੁਤ ਆ ਰਹੀ ਆ ਕਵੀ ਜੀ ਤੋਂ ਕੋਈ ਦਵਾ ਲਿਓ ਮਾੜੀ ਮੋਟੀ ਹਾਂਜੀ ਜਾਣਾ ਸਵੇਰ ਨੂੰ ਡਾਕਟਰ ਵੱਲ ਜਾਊਂਗਾ ਹਾਂ ਠੀਕ ਹੈ ਤੁਹਾਡਾ ਬਹੁਤ ਸ਼ੁਕਰੀਆ ਮੈਂ ਕੁਛ ਕਰਕੇ ਆਊਂਗਾ ਥੈਂਕ ਯੂ ਹਾਂ ਬਹੁਤ ਧੰਨਵਾਦ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਰਾਜੀ ਖੁਸ਼ੀ ਰਹੋ ਥੈਂਕ ਯੂ ਇਹ ਸੀ ਸਾਡੇ ਗੁਰਦੇਵ ਸਿੰਘ ਭੋਗਲ ਜੀ ਕਲਾ ਅਤੇ ਕਲਾਕਾਰ ਬਾਰੇ ਆਪਣੀ ਗੱਲ ਕਰ ਰਹੇ ਆ ਕਿ ਕਲਾ ਵਿੱਚੋਂ ਹੀ ਕਲਾਕਾਰ ਨਜ਼ਰ ਆਵੇ ਤਾਂਹੀਓ ਕਲਾਕਾਰਾਂ ਨੂੰ ਕਰਨ ਪਿਆਰ ਲੋਕੀ ਕਿਉਂਕਿ ਕਲਾ ਇੱਕ ਐਸੀ ਚੀਜ਼ ਹੈ ਜਿਹੜੀ ਕਿ ਬਹੁਤ ਸਾਰੀ ਕਲਮ ਜਿਹੜੀ ਆ ਇੱਕ ਤਲਵਾਰ ਤੋਂ ਵੀ ਤਿੱਖੀ ਹੁੰਦੀ ਆ ਔਰ ਬਹੁਤ ਕੁਛ ਉਹ ਬਦਲ ਦਿੰਦੀ ਆ ਸਾਹਿਤਕਾਰ ਬਹੁਤ ਕੁਛ ਉਸਾਰੀ ਰਚਨਾ ਜਦੋਂ ਕਰਦਾ ਆ ਤਾਂ ਬਹੁਤ ਉਹਦਾ ਅੱਛਾ ਇਹ ਕੰਮ ਹੁੰਦਾ ਔਰ ਅੱਛਾ ਕਲਾਕਾਰ ਜਿਹੜਾ ਆ ਉਹਨੂੰ ਜਿਸ ਤਰ੍ਹਾਂ ਉਹ ਕਹਿ ਕੇ ਗਏ ਆ ਉਹਨੂੰ ਲੋਕ ਪਿਆਰ ਕਰਦੇ ਆ ਹਾਂਜੀ ਜੀ ਆਨੂ ਜੀ ਜੈ ਗੁਰਦੇਵ ਹੈਲੋ ਜੈ ਗੁਰਦੇਵ ਜੀ ਜੈ ਗੁਰਦੇਵ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸੰਤੋਖ ਸਿੰਘ ਸੰਤੋ ਜੀ ਆਨੂ ਕੀ ਹਾਲ ਜੀ ਬਹੁਤ ਬਹੁਤ ਧੰਨਵਾਦ ਸਾਰੇ ਸੁਣਨ ਵਾਲੇ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਠੀਕ ਹੈ ਜੀ ਆਪਣਾ ਸੁਣਾਓ ਬਹੁਤ ਅੱਛਾ ਬਹੁਤ ਅੱਛਾ ਕੀ ਲੈ ਕੇ ਆਇਆ ਸੀ ਅੱਜ ਕੀ ਲੈ ਕੇ ਆਏ ਆ ਅੱਜ ਮੈਂ ਲਿਆਇਆ ਨਾ ਕੁਛ ਲੋਕ ਆਪਣੇ ਨਲਾਇਕ ਮੁੰਡਿਆਂ ਨੂੰ ਹਾਂ ਇੰਡੀਆ ਦੇ ਵਿਆਹ ਲਿਆਉਂਦੇ ਆ ਇੱਥੇ ਲਿਆ ਕੇ ਫਿਰ ਖਰਾਬ ਕਰਦੇ ਆ ਲੜਕੀ ਵਿਚਾਰੀਆਂ ਦਾ ਹਾਂਜੀ ਇਹਦੇ ਬਾਰੇ ਕਵਿਤਾ ਇੱਕ ਲਿਖੀ ਹੈ ਮੈਂ ਸ਼ਾਬਾਸ਼ ਆ ਗਿਆ ਹੋਏ ਤਾਂ ਬੋਲੋ ਬੇਬੇ ਮੇਰੀਆਂ ਅੱਖੀਆਂ ਤਰਸਣ ਦੇਖਣ ਨੂੰ ਇੱਕ ਵਾਰ ਹਾਂ ਬੇਬੇ ਮੇਰੀਆਂ ਅੱਖੀਆਂ ਤਰਸਣ ਦੇਖਣ ਨੂੰ ਇੱਕ ਵਾਰ ਬੇਬੇ ਮੈਂ ਤਾਂ ਚੱਲੀ ਹੋ ਗਈ ਮੇਰੇ ਦਿਲ ਦੇ ਟੁੱਟ ਗਏ ਤਾਰ ਓਹੋ ਬੇਬੇ ਮੈਂ ਤਾਂ ਚੱਲੀ ਹੋ ਗਈ ਮੇਰੇ ਦਿਲ ਦੇ ਟੁੱਟ ਗਏ ਤਾਰ ਮੇਰੇ ਸੁੰਦਰ ਸੁਪਨੇ ਲੁੱਟ ਗਏ ਮੇਰੇ ਸੁੰਦਰ ਸੁਪਨੇ ਲੁੱਟ ਗਏ ਹੁਣ ਮੈਂ ਪਰਦੇਸਣ ਹੋਈ ਤੁਸਾਂ ਬੁੱਢੇ ਨਾਲ ਵਿਆਹਿਆ ਕਿਸ ਨਾਲ ਕਰਾਂ ਦਿਲ ਜੋਈ ਓਹੋ ਮੇਰੇ ਸੁੰਦਰ ਸੁਪਨੇ ਲੁੱਟ ਗਏ ਮੈਂ ਪਰਦੇਸਣ ਹੋਈ ਤੁਸਾਂ ਤੇ ਬੁੱਢੇ ਨਾਲ ਵਿਆਹਿਆ ਕਿਸ ਨਾਲ ਕਰਾਂ ਦਿਲ ਜੋਈ ਓਹੋ ਬੇਬੇ ਮੈਂ ਤਾਂ ਰੋ ਰੋ ਥੱਕੀ ਸੌ ਸੌ ਪਾਏ ਬਹਿਣ ਬੇਬੇ ਮੈਂ ਤਾਂ ਰੋ ਰੋ ਥੱਕੀ ਸੌ ਸੌ ਪਾਏ ਬੈਨ ਪਾਗਲ ਮਨ ਮੇਰਾ ਹਰ ਵੇਲੇ ਤੜਪੇ ਰਹਿੰਦਾ ਏ ਬੇਚੈਨ ਪਾਗਲ ਮੇਰਾ ਪਲ ਪਲ ਤੜਫੇ ਰਹਿੰਦਾ ਏ ਬੇਚੈਨ ਅੱਜ ਮੇਰੀ ਹੈ ਕਿਸ਼ਤੀ ਡੁੱਬੀ ਅੱਜ ਮੇਰੀ ਹੈ ਕਿਸ਼ਤੀ ਡੁੱਬੀ ਦਰਿਆ ਦੇ ਅੱਧ ਵਿਚਕਾਰ ਅੱਜ ਮੇਰੀ ਹੈ ਕਿਸ਼ਤੀ ਡੁੱਬੀ ਦਰਿਆ ਦੇ ਵਿੱਚ ਅੱਧ ਵਿਚਕਾਰ ਬੇਬੇ ਮੈਂ ਤਾਂ ਤਰਸਣ ਬੇਬੇ ਮੇਰੀਆਂ ਅੱਖੀਆਂ ਤਰਸਣ ਦੇਖਣ ਨੂੰ ਇੱਕ ਵਾਰ ਬੇਬੇ ਮੈਂ ਤਾਂ ਚੱਲੀ ਹੋ ਗਈ ਮੇਰੇ ਦਿਲ ਦੇ ਟੁੱਟ ਗਏ ਤਾਰ ਨੀ ਬੇਬੇ ਮੈਂ ਤਾਂ ਮੰਗੀ ਸੀ ਚਾਨਣੀ ਤੂੰ ਦਿੱਤਾ ਮੈਨੂੰ ਹਨੇਰਾ ਨੀ ਬੇਬੇ ਮੈਂ ਤਾਂ ਮੰਗੀ ਸੀ ਚਾਨਣੀ ਤੂੰ ਦਿੱਤਾ ਮੈਨੂੰ ਹਨੇਰਾ ਨਾ ਕੋਈ ਭੈਣ ਭਰਾ ਹੈ ਇੱਥੇ ਨਾ ਕੋਈ ਰਿਸ਼ਤੇਦਾਰ ਹੈ ਮੇਰਾ ਬੇਬੇ ਮੈਂ ਤਾਂ ਮੰਗੀ ਸੀ ਚਾਨਣੀ ਤੂੰ ਦਿੱਤਾ ਮੈਨੂੰ ਹਨੇਰਾ ਨਾ ਕੋਈ ਭੈਣ ਭਰਾ ਹੈ ਇੱਥੇ ਨਾ ਕੋਈ ਰਿਸ਼ਤੇਦਾਰ ਹੈ ਮੇਰਾ ਪਰ ਕੱਟ ਕੇ ਬਾਬਲ ਨੇ ਮੇਰੇ ਜਹਾਜ਼ ਦੇ ਵਿੱਚ ਬਿਠਾਇਆ ਪਰ ਕੱਟ ਕੇ ਬਾਬਲ ਨੇ ਮੇਰੇ ਜਹਾਜ਼ ਦੇ ਵਿੱਚ ਬਿਠਾਇਆ ਲਾਲਚ ਤੁਸਾਂ ਨੇ ਆਪਣੇ ਲਈ ਕੀਤਾ ਮੇਰੇ ਤੇ ਤਰਸ ਨਾ ਆਇਆ ਪਰ ਕੱਟ ਕੇ ਬਾਬਲ ਨੇ ਮੇਰੇ ਜਹਾਜ਼ ਦੇ ਵਿੱਚ ਬਿਠਾਇਆ ਲਾਲਚ ਤੁਸਾਂ ਨੇ ਆਪਣੇ ਲਈ ਕੀਤਾ ਮੇਰੇ ਤੇ ਤਰਸ ਨਾ ਆਇਆ ਇਹ ਤੇ ਪਹਿਲਾਂ ਹੀ ਸੀ ਵਿਆਹਿਆ ਬੱਚੇ ਵੀ ਹਨ ਚਾਰ ਇਹ ਤੇ ਪਹਿਲਾਂ ਹੀ ਸੀ ਵਿਆਹਿਆ ਬੱਚੇ ਵੀ ਹਨ ਚਾਰ ਬੇਬੇ ਮੇਰੀਆਂ ਅੱਖੀਆਂ ਤਰਸਣ ਦੇਖ ਲੂੰ ਇੱਕ ਵਾਰ ਬੇਬੇ ਮੈਂ ਤਾਂ ਚੱਲੀ ਹੋ ਗਈ ਮੈਂ ਦਿਲ ਦੇ ਟੁੱਟ ਗਿਆ ਤਾਰ ਦਿਲ ਦੀ ਧੜਕਣ ਬੋਝਲ ਹੋਈ ਕਿਸਮਤ ਦੇ ਖੇਲ ਨਾਲ ਦਿਲ ਦੀ ਧੜਕਣ ਬੋਝਲ ਹੋਈ
किस्मत दे खेल लाले खून जिगर दा मैं रोज में पीवा पीड़ा दे परे प्यादे दिल दी धड़कन बोझन होई किस्मत दे खेल लाले खून जिगर दा रोज में पीवा दर्दा दे परे प्यादे कदी कदी ये कर है बढ़दा पुठे इसके चाले कदी कदी ये कर है बढ़दा पुठे इसके चाले जे मैं पानी ताणी पछाण अगों करदा गंदी गाल जे मैं पानी ताणी पछाण अगों करदा गंदी गाल बेबे मैं ता अखियां बेबे मेरियां अखियां तरसन देखण नूं इक वार बेबे मैं ता चली हो गई मैं दिल दे टुट गया था थैंक यू जी पौड़ियां पारियां शकरां वाले सौ सौ कर्ण फरेब पौड़ियां पारियां शकरां वाले सौ सौ कर्ण फरेब शादी ब्याह का पखंड रचा के लोहे की पौन पजेब पौड़ियां पौड़ियां शकरां वाले सौ सौ कर्ण फरेब शादी ब्याह का पखंड रचा के लोहे की पौन पजेब सस ने अखियां फेरियां सौरा भी झिड़का मारे हूँ सस ने अखियां फेरियां सौरा भी झिड़का मारे सोचा ऐसी बंदा सी बन जाऊ कर्म साडे ने माड़े सोचा सी ऐसी ये बंदा बन जाऊ कर्म साढ़े ने माड़े यही आखिरी बाण से ज्यादा यही आखिरी बाण से साडा जो असा दिता सी मार यही आखिरी बाण से साडा जो असा दिता है मार बेबे मेरिया अखियां तरसन देखण नूं इक वार बेबे मैं तां चली हो गई मैं दिल दे टुट गया था रिश्ते करन तो पहला लोको पूरी करो पड़ताल रिश्ता करन तो पहला लोको पूरी करो पड़ताल बड़े न बराबर दे ना रिश्ता जोड़ो ना मारो उच्ची छाल रिश्ते करन तो पहला लोको पूरी करो पड़ताल बराबर दे ना रिश्ता जोड़ो ना मारो उच्ची छाल रिश्ते एन उमरां दे जात पात दा भी रखो ख्याल रिश्ते एन उमरां दे जात पात दा भी रखो ख्याल लालच नूं जंदरा मार के संतो लालच नूं जंदरा मार के संतो चूड़ूं ताला मार लालच नूं जंदरा मार के संतो चोरू ताला मार बेबे मेरिया अखियां तरसन देख लू एक बार बेबे मैं ता चली हो गई मैं दिल दे टुट गया था बिल्कुल देखो जी हाण मंगल होना चाहिए हाँ। बिल्कुल जिदा तुसी क्या के बराबर दा हाण नाल रिश्ते जोड़ो बिल्कुल बिल्कुल बेजोड़ जिहड़े रिश्ते आ ओ बहुत दुख दिंदे आ हाँ जी बहुत शुक्रिया संतो जी थोड़ी कविता बहुत ही वधिया बहुत वधिया सुनेहा संदेशा लोगों बहुत शुक्रिया थैंक यू थोड़ा सत श्रीकाल जी ये साढ़े संतोख सिंह संतो जी जिन्होंने के बाकी कई बार बेजोड़ जो असी कर दें तो वह जी बच्चों की अपनी जिंदगी आ वो बर्बाद करने वाली गल हुंदी आ बिल्कुल क्योंकि जिंदगी जी हाण दे नाल ही गल बनती आ बेजोड़ जिंदगी कदे नहीं चलती इस करके संतो साहब ने बहुत सोहने लफ्ज लास्ट वरते आ कि बराबर हाण नाल रिश्ते जोड़ो क्योंकि जिंदगी जिहड़ी आ इक बहुत ही कीमती आ और इनू अजाई गुआ देना एक बहुत बुरी बात है बहुत बुरी बात है संतो दा सुनेहा बहुत अच्छा सी थैंक यू हाँ जी जी आनू जी जय गुरुदेव पहलवान मंगले जोगिंदर महेश जोगी बोल रहे जोगिंदर महेश जोगी जी जी आनू की हाल साहब ठीक है जी आज चलना है जी हाँ जी रेहा ना भरोसा लोको कड़ी पल दमदा हाँ रेहा ना भरोसा लोको कड़ी पल दमदा बंदगी बगैर बंदा नहीं किसे काम दा विशियां बकारां विच फिरे हैं कि तान के हाँ खट्टिया कमाया है तू जग विच आन के विशियां बकारां विच फिरे हैं कि तान के ना तू खट्टिया कमाया तू जग विच आन के ਕੌਡੀ ਨਹੀਂ ਪੈਣਾ ਮੁੱਲ ਤੇਰੇ ਇੱਕ ਦਮ ਦਾ ਹਾਂ ਕੌਡੀ ਨਹੀਂ ਮੁੱਲ ਪੈਣਾ ਤੇਰੇ ਇਸ ਚਮ ਦਾ ਬੰਦਗੀ ਬਗੈਰ ਬੰਦਾ ਨਹੀਂ ਕਿਸੇ ਕੰਮ ਦਾ ਓਹੋ ਕੀ ਬਾਤ ਹੈ ਕਰ ਲਾ ਤੂੰ ਸੇਵਾ ਨਾਲੇ ਨਾਮ ਦੀ ਕਮਾਈ ਤੂੰ ਕਰ ਲਾ ਤੂੰ ਸੇਵਾ ਨਾਲੇ ਨਾਮ ਦੀ ਕਮਾਈ ਤੂੰ ਪੈੜਿਆਂ ਕੰਮਾਂ ਦੇ ਵਿੱਚ ਹੀਰੇ ਦੀ ਜਿੰਦ ਗੁਆਈ ਤੂੰ ਪੈੜਿਆਂ ਕੰਮਾਂ ਦੀ ਜਿੰਦ ਹੀਰੇ ਦੀ ਗੁਆਈ ਤੂੰ ਹੁੰਦਾ ਹੈ ਇਲਾਜ ਪੜ ਬਾਣੀਆਂ ਨੂੰ ਕੰਮ ਦਾ ਹੁੰਦਾ ਹੈ ਇਲਾਜ ਪੜ ਬਾਣੀਆਂ ਨੂੰ ਗਮ ਦਾ ਬੰਦਗੀ ਬਗੈਰ ਬੰਦਾ ਨਹੀਂ ਕਿਸੇ ਕੰਮ ਦਾ ਵਾਹ ਜੀ ਵਾਹ ਤੁਰੀ ਜਾਂਦੀ ਦੁਨੀਆਂ ਹੈ ਤੂੰ ਵੀ ਤੁਰ ਜਾਣਾ ਹੈ
ਤੁਰੀ ਜਾਂਦੀ ਦੁਨੀਆ ਹੈ ਤੂੰ ਵੀ ਤੁਰ ਜਾਣਾ ਹੈ ਸਭਨਾ ਦਾ ਬੰਦਾ ਇਹੋ ਆਖਰੀ ਟਿਕਾਣਾ ਹੈ ਤੁਰੀ ਜਾਂਦੀ ਦੁਨੀਆ ਹੈ ਤੂੰ ਵੀ ਤੁਰ ਜਾਣਾ ਹੈ ਸਭਨਾ ਦਾ ਬੰਦੇ ਇਹੋ ਆਖਰੀ ਟਿਕਾਣਾ ਹੈ ਘੇਰ ਤੈਨੂੰ ਲੈਣਾ ਜਿੱਥੇ ਮਰਜ਼ੀ ਤੂੰ ਘੁੰਮ ਲੈ ਘੇਰ ਤੈਨੂੰ ਲੈਣਾ ਜਿੱਥੇ ਮਰਜ਼ੀ ਤੂੰ ਘੁੰਮ ਲੈ ਬੰਦਗੀ ਬਗੈਰ ਬੰਦਾ ਨਹੀਂ ਕਿਸੇ ਕੰਮ ਦਾ ਬੰਦੇ ਪੜ ਗੁਰੂਆਂ ਦੀ ਬਾਣੀ ਖੁਸ਼ੀਆਂ ਦਿਖਾਊਗੀ ਬੰਦੇ ਪੜ ਬਾਣੀ ਗੁਰੂਆਂ ਦੀ ਖੁਸ਼ੀਆਂ ਦਿਖਾਊਗੀ ਉਹ ਪਵ ਸਾਗਰਾਂ ਚ ਪਾਰ ਤੈਨੂੰ ਆਣ ਕੇ ਲਗਾਊਗੀ ਪਵ ਸਾਗਰਾਂ ਚ ਪਾਰ ਤੈਨੂੰ ਉਹ ਲਗਾਊਗੀ ਨੇੜੇ ਤੇਰੇ ਆਵੇਗਾ ਨਾ ਫਰਿਸ਼ਤਾ ਕੋਈ ਗਮ ਦਾ ਨੇੜੇ ਤੇਰੇ ਆਵੇਗਾ ਨਾ ਫਰਿਸ਼ਤਾ ਕੋਈ ਗਮ ਦਾ ਬੰਦਗੀ ਬਗੈਰ ਬੰਦਾ ਨਹੀਂ ਕਿਸੇ ਕੰਮ ਦਾ ਚੌਧਰਾਂ ਦੇ ਭੁੱਖੇ ਭੈਣਾਂ ਭਰਾਵਾਂ ਨੂੰ ਲੜਾਈ ਜਾਂਦੇ ਚੌਧਰਾਂ ਦੇ ਭੁੱਖੇ ਭੈਣਾਂ ਭਰਾਵਾਂ ਨੂੰ ਲੜਾਈ ਜਾਂਦੇ ਭਰ ਕੇ ਵੀ ਟੈਡੇ ਝੂਠੀਆਂ ਕਸਮਾਂ ਉਹ ਖਾਈ ਜਾਂਦੇ ਚੌਧਰਾਂ ਦੇ ਭੁੱਖੇ ਭੈਣਾਂ ਭੈਣਾਂ ਨੂੰ ਲੜਾਈ ਜਾਂਦੇ ਭਰ ਕੇ ਵੀ ਟੈਡੇ ਝੂਠੀਆਂ ਕਸਮਾਂ ਉਹ ਖਾਈ ਜਾਂਦੇ ਲੱਗੇ ਨਾ ਇਹਨਾਂ ਨੂੰ ਪਤਾ ਧਰਮ ਤੇ ਕਰਮ ਦਾ ਲੱਗੇ ਨਾ ਇਹਨਾਂ ਨੂੰ ਪਤਾ ਧਰਮ ਤੇ ਕਰਮ ਦਾ ਬੰਦਗੀ ਬਗੈਰ ਬੰਦਾ ਨਹੀਂ ਕਿਸੇ ਕੰਮ ਦਾ ਹਰ ਦੇ ਨਿਸ਼ਾਨ ਕੌਮੀ ਇਹੋ ਸਾਡਾ ਮਾਣ ਹੈ ਹਰ ਦੇ ਨਿਸ਼ਾਨ ਕੌਮੀ ਇਹੋ ਹੀ ਹੈ ਮਾਣ ਤੇਰਾ ਹਰ ਪਲ ਹਰ ਸਾਲ ਪੁੰਨਿਆ ਨੂੰ ਝੁਲਦਾ ਅਸਮਾਨੀ ਜਿਹੜਾ ਹਰ ਸਾਲ ਪੁੰਨਿਆ ਨੂੰ ਝੁਲਦਾ ਅਸਮਾਨੀ ਜਿਹੜਾ ਮੇਹੇ ਜੋਗੀ ਨਹੀਂ ਮੇਹ ਜੋਗੀ ਨਹੀਂ ਹੁੰਦਾ ਇਲਾਜ ਕੋਈ ਭਰਮ ਦਾ ਮੇਹੇ ਜੋਗੀ ਹੁੰਦਾ ਨਹੀਂ ਇਲਾਜ ਭਰਮ ਦਾ ਬੰਦਗੀ ਬਗੈਰ ਬੰਦਾ ਨਹੀਂ ਕਿਸੇ ਕੰਮ ਦਾ ਰਿਹਾ ਨਾ ਭਰੋਸਾ ਲੋਕੋ ਪੜੀ ਪਲ ਗਮ ਦਾ ਬੰਦਗੀ ਬਗੈਰ ਬੰਦਾ ਨਹੀਂ ਕਿਸੇ ਕੰਮ ਦਾ ਜੈਗਦੇਵ ਧੰਗ ਦੇ ਜੀ ਬਹੁਤ ਬਹੁਤ ਮਿਹਰਬਾਨੀ ਭੈਣ ਜੀ ਜੈਗਦੇਵ ਜੀ ਥੈਂਕ ਯੂ ਸਰ ਅਖੇ ਮੇਹੇ ਜੋਗੀ ਨਹੀਂ ਉਹ ਹੁੰਦਾ ਇਲਾਜ ਕਿਸੇ ਭਰਮ ਦਾ ਨਾਮ ਤੋਂ ਬਗੈਰਾ ਬੰਦਾ ਨਹੀਂ ਉਹ ਕਿਸੇ ਕੰਮ ਦਾ ਵਾਹ ਜੀ ਵਾਹ ਇਹ ਸੱਚੀ ਗੱਲ ਵਾ ਜਿਹੜੀ ਲਾਸਟ ਲਾਈਨ ਬੋਲੀ ਆ ਕਿ ਮੇਹੇ ਜੋਗੀ ਨਹੀਂ ਹੁੰਦਾ ਇਲਾਜ ਕਿਸੇ ਵੀ ਭਰਮ ਦਾ ਭਰਮ ਜੇਕਰ ਤੁਸੀਂ ਕਰਦੇ ਆ ਉਹਦਾ ਤਾਂ ਕੋਈ ਇਲਾਜ ਹੈ ਹੀ ਨਹੀਂ ਵਾਕਿਆ ਹੀ ਪਰ ਨਾਮ ਤੋਂ ਬਗੈਰ ਬੰਦਾ ਨਹੀਂ ਉਹ ਕਿਸੇ ਕੰਮ ਦਾ ਹਾਂਜੀ ਜੀ ਆਨੂ ਜੀ ਜੈ ਗੁਰਦੇਵ ਹੈਲੋ ਮੈਂ ਹਰਭਜਨ ਕੌਰ ਰੱਤੂ ਬੋਲਦੀ ਹਾਂ ਹਰਭਜਨ ਕੌਰ ਰੱਤੂ ਜੀ ਆਨੂ ਭੈਣ ਜੀ ਜੀ ਆਨੂ ਜੀ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਆਪ ਜੀ ਨੂੰ ਬਹੁਤ ਪਿਆਰ ਭਰੀ ਜੈ ਗੁਰਦੇਵ ਧੰਨ ਗੁਰਦੇਵ ਜੀ ਆਪ ਜੀ ਦੀ ਇਜਾਜ਼ਤ ਆ ਤਾਂ ਕਾਫ ਤੱਕ ਬੋਲੀਏ ਮੈਂ ਕਿਹਾ ਜੀ ਆਜ਼ਾਦ ਨਹੀਂ ਤੁਹਾਡਾ ਤੁਸੀਂ ਤਾਂ ਬਹੁਤ ਵਧੀਆ ਕਵਿਤਾ ਬੋਲਦੇ ਆ ਬੋਲੋ ਮੇਰੀ ਕਵਿਤਾ ਦਾ ਟਾਈਟਲ ਹੈਗਾ ਆ ਵੱਧ ਬੇਬੇ ਦਾ ਮੈਂ ਫੋਨ ਜੀ ਅੱਛਾ ਜੀ ਕੱਲ ਸਭ ਕੁਛ ਗੂਗਲ ਤੋਂ ਦੇਖਦੇ ਆ ਤਾਂ ਪੁੱਛ ਕੇ ਕਰਦੇ ਆ ਹਾਂ ਅੱਗੇ ਮੰਮੀਆਂ ਤੇ ਆਪਣੀਆਂ ਦਾਦੀਆਂ ਨਾਨੀਆਂ ਸਭ ਕੁਛ ਆਪਣੇ ਦਿਮਾਗ ਨਾਲ ਕਰਦੀਆਂ ਸੀ ਬਿਲਕੁਲ ਕਰਦੀਆਂ ਜੀ ਹਾਂਜੀ ਬੋਲੋ ਜੀ ਤੇ ਮੰਜੇ ਨਾਲ ਬਣਿਆ ਖੇਸ ਜੀ ਮੰਜੇ ਨਾਲ ਬਣਿਆ ਖੇਸ ਜੀ ਘੁੱਗੀਆਂ ਤੇ ਮੋਰ ਪਾਏ ਬੜੇ ਇਸ ਜੀ ਕਾਮਨਾ ਸੁਖਾਲਾ ਜੀ ਵੱਧ ਬੇਬੇ ਦਾ ਮੈਂ ਫੋਨ ਜੀ ਦਹੀਂ ਬੜਾ ਪੀਤਾ ਦੁੱਧ ਜੀ ਬੜਾ ਪੀਤਾ ਦੁੱਧ ਜੀ ਤਾਂਹੀਓ ਸਾਡੇ ਨਾਲੋਂ ਸੀਗੇ ਤੇਜ ਬੁੱਧ ਜੀ ਜਰੇ ਸੁਖ ਚੈਨ ਜੀ ਜਰੇ ਸੁਖ ਦੁੱਖ ਚੈਨ ਜੀ ਗੂਗਲ ਤੋਂ ਵੱਧ ਬੇਬੇ ਦਾ ਮੈਂ ਫੋਨ ਜੀ ਨਹੀਂ ਪੈਂਦੀ ਸੀ ਰਸੈਣ ਜੀ ਦਿੰਦੀ ਸੀ ਦੇਸੀ ਅਜਵੈਣ ਜੀ ਗੱਲਾਂ ਮੁੱਕੇ ਨਾ ਪਲੈਨ ਜੀ ਵੱਧ ਬੇਬੇ ਦਾ ਮੈਂ ਫੋਨ ਜੀ ਤਾਰ ਚਾਟੀ ਤੇ ਮਧਾਣੀਆਂ ਮੱਖਣ ਖਾਂਦੀਆਂ ਸੁਹਾਣੀਆਂ ਬਿਨਾ ਬਿਨਾ ਹੀ ਉਹ ਜੀ ਵੱਧ ਬੇਬੇ ਦਾ ਮੈਂ ਫੋਨ ਜੀ ਹਾਂਜੀ ਗਿਣਤੀ ਕਰਦੀ ਹਿਸਾਬ ਜੀ
लाजवाब जी, हाँ, खजाना आड पेन जी, अद बेबे दा मैं फोन जी। हाँ जी, तू ओला टेस्टी अचार सी गया। हाँ जी, ओला टेस्टी अचार जी खाना मिले ना बाजार जी। हाँ जी, लेके चाहे लाइन टैन जी, गूगल तो बद बेबे दा मैं फोन जी। हाँ, कम नाले नाम जपदी, आहा, कम नाले नाम जपदी, सत ओदे कीते तपदी। हाँ, आने चमक दे नैन जी, गूगल तो बद बेबे दा मैं फोन जी। ओहो, आटा एक टाइम पकदा। हाँ, आटा एक टाइम पकदा, कला कला जी दस दस छकदा। हाँ, सिलेंडर ना कोई पाइप लाइन जी। हाँ, उदो सिलेंडर भी नहीं हुंदा सी, ता ना कोई पाइप लाइन हुंदी सी। हाँ, नहीं हुंदी सी, कुछ भी नहीं हुंदा सी। सिलेंडर ना कोई पाइप लाइन जी, गूगल तो बादू बेबे दा मैं फोन सी। हाँ, ਹੁੰਦਾ ਸੀ ਖੁੱਲੀਆਂ ਗੱਲਾਂ। ਪਰ ਇਹ ਹਲੇ ਮੈਂ ਅੱਧੀ ਪੜ੍ਹੀ ਆ, ਬਹੁਤ ਵੱਡੀ ਆ, ਮੈਂ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਾ ਚਾਹੁੰਦੀ। ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਮੇਰੀ ਭੈਣ, ਬਹੁਤ ਸ਼ੁਕਰੀਆ। ਉਹਨਾਂ ਸਮੇਂ 'ਚ ਇੱਦਾਂ ਹੀ ਸੀਗਾ ਜੀ, ਜਿੱਦਾਂ ਤੁਸੀਂ ਕਿਹਾ ਹੀ ਆ, ਤੁਹਾਡੀ ਕਵਿਤਾ ਦੇ ਵਿੱਚ ਹਰ ਗੱਲ ਜਿਹੜੀ ਆ ਤੁਸੀਂ ਸੱਚਾਈ ਦੱਸਣ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਸਮੇਂ ਦੇ ਨਾਲ ਕੋਈ ਪਾਈਪ ਲਾਈਨਾਂ ਤਾਂ ਹੁੰਦੀਆਂ ਹੀ ਨਹੀਂ ਸੀਗੀਆਂ, ਹਰ ਕੰਮ ਜਿਹੜਾ ਇਨਸਾਨ ਆਪਣੇ ਹੱਥੀਂ ਕਰਦੇ। ਜੀ ਆਨੂ ਜੀ, ਜੈ ਗੁਰਦੇਵ। ਨਮਸਕਾਰ ਬੰਗ ਸਾਹਿਬ। ਹਾਂਜੀ ਜੀ, ਆਨੂੰ ਸੁਮਨ ਜੀ। ਹਾਂ, ਥੈਂਕ ਯੂ ਸਰ। ਕੀ ਹਾਲ ਚਾਲ? ਬਿਲਕੁਲ ਸਰ, ਥੈਂਕ ਯੂ। ਮੈਂ ਸੁਲਗ ਦੇ ਅਹਿਸਾਸ, ਇੱਕ ਕਿਤਾਬ ਹੈ ਮੇਰੇ ਹੱਥ ਵਿੱਚ। ਹਾਂਜੀ, ਇਹ ਗੁਰਦੀਪ ਸਿੰਘ ਦੀਪ ਦੀ ਲਿਖੀ ਹੋਈ ਆ, ਬਾਟੀਆ ਕਰਕੇ ਉਹਨੂੰ ਸੱਦੇ ਆ, ਬੜਾ ਅੱਛਾ ਲਿਖਾਰੀ ਆ। ਹਾਂਜੀ, ਕਾਫੀ ਮੈਂ ਉਹਦੀ ਪੜ੍ਹੀ ਪੋਇਟਰੀ। ਮੈਂ ਉਹਦੀ ਕਿਤਾਬ ਦੇ ਵਿੱਚੋਂ ਇੱਕ ਪੋਇਟਰੀ ਪੜ੍ਹਨ ਲੱਗਾ ਹੈਗਾ, ਕਵਿਤਾ। ਓਕੇ ਜੀ। ਲੋਕ ਇੱਦਾਂ ਵੀ ਮੁਹੱਬਤ ਦਾ ਲੋਕ ਇੱਦਾਂ ਵੀ ਮੁਹੱਬਤ ਦਾ ਸਿਲਾ ਦਿੰਦੇ ਨੇ। ਹਾਂ, ਯਾਰ ਦੀ ਕੁੱਲੀ ਨੂੰ ਅੱਗ ਲਾ ਕੇ ਹਵਾ ਦਿੰਦੇ ਨੇ। ਓਹੋ, ਜਾਨ ਕੱਢ ਲੈਂਦੇ ਨੇ ਮਰਮ ਦੇ ਬਹਾਨੇ ਸੱਜਣ। ਹੂੰ, ਜਾਨ ਕੱਢ ਲੈਂਦੇ ਨੇ ਮਰਮ ਦੇ ਬਹਾਨੇ ਸੱਜਣ। ਹੂੰ, ਮੱਲੇ ਜ਼ਖਮਾਂ ਤੇ ਜਦੋਂ ਪੋਟੇ ਦਬਾ ਦਿੰਦੇ ਨੇ। ਕੀ ਬਾਤ ਹੈ! ਆਪ ਸਾਡੇ ਤੇ ਨਿਗਾਹ ਰੱਖਦੇ ਨੇ। ਹੂੰ, ਪਰਦਾ ਚੁੱਕ ਚੁੱਕ, ਆਪ ਸਾਡੇ ਤੇ ਨਿਗਾਹ ਰੱਖਦੇ ਨੇ, ਪਰਦਾ ਚੁੱਕ ਚੁੱਕ। ਜੇ ਨਿਗਾਹ ਸਾਡੀ ਪਵੇ, ਪਰਦਾ ਗਰਾ ਲੈਂਦੇ ਨੇ। ਕੀ ਬਾਤ ਹੈ! ਜ਼ੋਰਾਵਰ ਜ਼ੋਰ ਦਿਖਾਉਂਦੇ ਨੇ ਕਿਵੇਂ, ਦੇਖ ਜਰਾ, ਦੇਖ ਲਓ ਬੰਗਟ ਸਾਹਿਬ। ਹਾਂਜੀ, ਜ਼ੋਰਾਵਰ ਕਿਸ ਤਰ੍ਹਾਂ ਦੇ ਜ਼ੋਰ ਦਿਖਾ ਰਿਹਾ! ਬਿਲਕੁਲ, ਜ਼ੋਰਾਵਰ ਜ਼ੋਰ ਦਿਖਾਉਂਦੇ ਨੇ ਕਿਵੇਂ, ਦੇਖ ਜਰਾ। ਹਾਂ, ਜੇ ਗੁਨਾਹ ਕੀਤਾ ਨੇ ਉਸਦੀ ਸਜ਼ਾ ਦਿੰਦੇ ਨੇ। ਬੇਗਨਾਹ ਨੂੰ ਹੀ ਸਜ਼ਾ ਦਿੰਦੇ ਨੇ, ਕੀਤਾ ਨੇ ਉਸਦੀ ਸਜ਼ਾ ਦਿੰਦੇ ਨੇ। ਵਾਹ ਜੀ ਵਾਹ! ਮੇਰੀ ਹਸਤੀ ਨੂੰ ਮਿਟਾਉਣਾ ਬੜਾ ਔਖਾ ਹੈ। ਹਾਂ, ਤਦੇ ਨਾਮ ਲਿਖ ਕੇ ਮੇਰਾ ਰੇਤੇ ਤੇ ਮਿਟਾ ਦਿੰਦੇ ਨੇ। ਓਹੋ, ਮਤਲਬੀ ਮਿਲਦੇ ਹੀ ਭਰ ਲੈਂਦੇ ਨੇ ਡੁੱਬ ਡੁੱਬ ਅੱਖੀਆਂ। ਮਤਲਬੀ ਮਿਲਦੇ ਹੀ ਭਰ ਲੈਂਦੇ ਨੇ ਡੁੱਬ ਡੁੱਬ ਅੱਖੀਆਂ, ਹੋ ਕੇ ਅੱਖੀਆਂ ਤੋਂ ਪਰੇ ਨਾਂ ਵੀ ਭੁਲਾ ਦਿੰਦੇ ਨੇ। ਹੋਈ ਮੁੱਦਤ ਉਹਨਾਂ ਨੂੰ ਸ਼ੀਸ਼ਾ ਵਿਖਾਇਆ ਸੀ ਅਸਾਂ। ਹਾਂ, ਹੋਈ ਮੁੱਦਤ ਉਹਨਾਂ ਨੂੰ ਸ਼ੀਸ਼ਾ ਵਿਖਾਇਆ ਸੀ ਅਸਾਂ, ਇਸ ਗੱਲ ਦੀ ਉਹ ਅੱਜ ਤੀਕ ਸਜ਼ਾ ਦਿੰਦੇ ਨੇ। ਜਨਤਾ ਮਰਦੀ ਹੈ ਤਾਂ ਕਿਉਂ ਸੋਗ ਨਹੀਂ ਮੰਨਦੇ ਉਹ? ਜਨਤਾ ਮਰਦੀ ਹੈ ਕਿਉਂ ਸੋਗ ਨਹੀਂ ਮੰਨਦੇ ਉਹ? ਕਿਉਂ ਕਿਸੇ ਨੇਤਾ ਲਈ ਝੰਡੇ ਚੁਕਾ ਦਿੰਦੇ ਨੇ? ਜੇ ਹੈ ਸ਼ਰਧਾ ਤਾਂ ਉਹ ਸਿਰ ਭੇਟ ਚੜਾਉਣ ਆਪਣਾ। ਜੇ ਹੈ ਸ਼ਰਧਾ ਤਾਂ ਉਹ ਸਿਰ ਭੇਟ ਚੜਾਉਣ ਆਪਣਾ, ਕਿਉਂ ਮਹਿਕਦੇ ਹੋਏ ਫੁੱਲ ਭੇਟ ਚੜਾ ਦਿੰਦੇ ਨੇ? ਬਿਲਕੁਲ, ਅਮਨ ਦੇ ਰਾਖੇ ਵੀ ਹੁਣ ਰੱਖਦੇ ਨੇ ਪਰਮਾਣੂ ਰੁਚੀ। ਅਮਨ ਦੇ ਰਾਖੇ ਵੀ ਹੁਣ ਰੱਖਦੇ ਨੇ ਪਰਮਾਣੂ ਰੁਚੀ। ਦੇਖੀਏ ਦੁਨੀਆ ਨੂੰ ਇਹ ਕਿਹੜੀ ਦਿਸ਼ਾ ਦਿੰਦੇ ਨੇ? ਦੇਖੀਏ ਦੁਨੀਆਂ ਨੂੰ ਕਿਹੜੀ ਦਿਸ਼ਾ ਦਿੰਦੇ ਨੇ? ਵਾਹ ਜੀ ਵਾਹ! ਕਿਉਂ ਦੇਖੀਏ ਦੁਨੀਆਂ ਨੂੰ ਇਹ ਕਿਹੜੀ ਦਿਸ਼ਾ ਦਿੰਦੇ ਨੇ? ਦੀਪ ਰਾਈਟਰ ਦਾ ਨਾਮ, ਦੀਪ ਨੂੰ ਆਪਣੇ ਜਿਹੇ ਲੱਗਦੇ ਨੇ ਅੱਜ ਕੱਲ ਉਹੀ। ਦੀਪ ਨੂੰ ਆਪਣੇ ਜਿਹੇ ਲੱਗਦੇ ਨੇ ਅੱਜ ਕੱਲ ਉਹੀ,
ਜਿਹੜੇ ਹਰ ਦਰਦ ਨੂੰ ਹਾਸੇ 'ਚ ਉਡਾ ਦਿੰਦੇ ਨੇ। ਓਹੋ ਬੰਗ ਸਾਹਿਬ ਹਰ ਤਰ੍ਹਾਂ ਤਰ੍ਹਾਂ ਪਹਿਲਾਂ ਵੀ ਕਿਹਾ ਮੈਂ ਕਿ ਦੇਖੋ ਦੁਨੀਆਂ 'ਚ ਕਿਸ ਤਰੀਕੇ ਨਾਲ ਜ਼ੁਲਮ ਹੋ ਰਿਹਾ। ਬਿਲਕੁਲ ਜਿਹਦੀ ਮਿਸਾਲ ਮਿਲਣੀ ਬਹੁਤ ਮੁਸ਼ਕਿਲ ਆ ਦੁਨੀਆਂ 'ਚ। ਜੋ ਪੈਲਸਟੀਨ ਨੇ ਕੀਤਾ ਮੈਂ ਉਹਨੂੰ ਕੰਡਮ ਕਰਦਾ, ਉਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ। ਪਰ ਬੰਗੜ ਸਾਹਿਬ ਕਈ ਦਫ਼ਾ ਨਾ ਇਨਸਾਨ ਇਹ ਸੋਚਦਾ ਕਿ ਇਹ ਮਰਨ ਨਾਲ ਇਹ ਜੀਵਨ ਨਾਲੋਂ ਮਰਨਾ ਵੀ ਕਿਤੇ ਅੱਛਾ। ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਕਿੰਨੇ ਸਾਲਾਂ ਤੋਂ ਉਸ ਲੋਕਾਂ ਦੇ ਨਾਲ ਬੁਰੀ ਤਰ੍ਹਾਂ ਜ਼ੁਲਮ ਹੋ ਰਿਹਾ। ਬਿਲਕੁਲ ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਹਰ ਵੇਲੇ ਬਰਬਾਦ ਕੀਤੀ ਜਾਂਦੀ ਆ। ਇੱਕ ਦੋ ਵਿਚਾਰੇ ਉਹ ਕਦੇ ਮਿਸਾਇਲ ਸਿੱਟ ਦਿੰਦੇ ਆ ਤੇ ਉੱਥੋਂ ਵੱਡੇ ਤੋਂ ਵਧੀਆ ਹਵਾਈਆਂ ਜਾ ਕੇ ਉਹਨਾਂ ਦੇ ਘਰ ਸਭ ਕੁਛ ਤਬਾਹ ਕਰ ਆਉਂਦੇ ਆ। ਬਿਲਕੁਲ ਉਹਨਾਂ ਨੇ ਜੋ ਕੀਤਾ ਉਹਨਾਂ ਨੇ ਗੁੱਸੇ 'ਚ ਕੀਤਾ ਕਿ ਅਸੀਂ ਸਦੀਆਂ ਤੋਂ ਮਰ ਰਹੇ ਹਾਂ, ਅਸੀਂ ਅੱਕ ਚੁੱਕੇ ਹਾਂ, ਇਹਦੇ ਨਾਲ ਮਰਨਾ ਹੀ ਚੰਗਾ। ਉਹਨਾਂ ਨੇ ਜੋ ਕੀਤਾ ਮੈਂ ਬਿਲਕੁਲ ਉਹਨੂੰ ਸਹਿਮਤ ਨਹੀਂ ਗਾ, ਪਰ ਫਿਰ ਵੀ ਉਹਨਾਂ ਦੀ ਸਿਚੁਏਸ਼ਨ ਸਾਨੂੰ ਵੀ ਚਾਹੀਦੀ ਆ। ਬੰਗਲ ਸਾਹਿਬ ਦੁੱਖ ਉਸ ਟਾਈਮ ਹੁੰਦਾ ਸਾਡੇ ਮੁਲਕ ਦਾ ਪ੍ਰਾਈਮ ਮਿਨਿਸਟਰ ਉਸ ਜ਼ਲਮ ਦੇ ਨਾਲ ਇਜ਼ਰਾਈਲ ਦੇ ਨਾਲ ਕਹੇ ਕਿ ਅਸੀਂ ਤੇਰੇ ਨਾਲ ਖੜੇ ਹਾਂ, ਅਮਰੀਕਾ ਦੀ ਬੋਲੀ ਬੋਲੇ ਤੇ ਸਾਡੇ ਜਿਹੜੇ ਕੁਕੱਟੜ ਹਿੰਦੂ ਭਰਾ ਨੇ ਉਹ ਵੀ ਉਹੀ ਬੋਲੀ ਬੋਲਣ। ਇਹ ਸਾਨੂੰ ਕਹਿੰਦਿਆਂ ਹੋਇਆ ਸ਼ਰਮ ਆਉਂਦੀ ਆ ਕਿ ਮੋਦੀ ਮੇਰੇ ਮੁਲਕ ਦਾ ਪ੍ਰਾਈਮ ਮਿਨਿਸਟਰ ਆ। ਇਹੋ ਜਿਹੀ ਘਟੀਆ ਗੱਲਾਂ ਉਸ ਇਨਸਾਨ ਨੇ ਕੀਤੀਆਂ, ਇਹੋ ਜਿਹਾ ਘਟੀਆ ਬਿਹੇਵੀਅਰ ਸ਼ੋਅ ਕੀਤਾ। ਸਾਨੂੰ ਇੱਕ ਹਿੰਦੁਸਤਾਨੀ ਹੁੰਦਾ ਸਾਨੂੰ ਸ਼ਰਮ ਆਉਂਦੀ ਆ। ਬਿਲਕੁਲ ਓਕੇ ਬੰਗੜ ਸਾਹਿਬ, ਮੇਰੇ ਮਨ 'ਚ ਬਹੁਤ ਗੁੱਸਾ ਇਸ ਇਨਸਾਨ ਵਾਸਤੇ। ਅੱਜ ਜੋ ਕੁਛ ਨਾ ਤੁਸੀਂ ਅਸੀਂ ਉਹ ਕੁਛ ਨਹੀਂ ਦੇਖ ਰਹੇ ਜੋ ਉੱਥੇ ਜ਼ੁਲਮ ਹੋ ਰਿਹਾ। ਜ਼ੁਲਮ ਹੋ ਰਿਹਾ, ਹਰ ਚੀਜ਼ ਫਲੈਟ ਕੀਤੀ ਜਾਈ, ਸਕੂਲ ਕੀ, ਕਾਲਜ ਕੀ, ਜਿਹਨਾਂ ਬਿਲਡਿੰਗਾਂ, ਹੋਸਪਿਟਲ, ਸਭ ਕੁਛ ਖਤਮ ਕਰੀ ਜਾ ਰਿਹਾ। 2.3 million ਲੋਕ ਆ ਉਸ ਮੁਲਕ ਦੇ, ਉਹਨਾਂ ਨੂੰ ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ, ਉਹਨੇ ਮਾਰ ਦੇਣਾ ਸਭ ਕੁਛ ਜਿਹਨੇ ਆਪ ਤਸ਼ੱਦਦ ਚੱਲਿਆ ਹੋਵੇ। ਉਹ ਅੱਜ ਦੂਸਰਿਆਂ ਤੇ ਇਸ ਤਰੀਕੇ ਨਾਲ ਤਸ਼ੱਦਦ ਕਰ ਰਿਹਾ, ਕੋਈ ਇਨਸਾਨੀਅਤ ਦੀ ਕੋਈ ਕੋਈ ਕਿਸੇ ਇਨਸਾਨ ਦੀ ਵਿਰਜੂ ਹੀ ਕੋਈ ਰੱਖੀ ਨਹੀਂ ਹੈਗੀ। ਬਿਲਕੁਲ ਬਿਲਕੁਲ, ਆਪਣੇ ਆਕਾਰ ਵਾਸਤੇ, ਆਪਣੀ ਚੌਧਰ ਵਾਸਤੇ। ਮਿਸਟਰ ਨਤਨਿਓ, ਤੂੰ ਵੀ ਸਦਾ ਨਹੀਂ ਬੈਠੇ ਰਹਿਣਾ, ਇਹ ਕਾਲ ਤੇਰੇ ਤੇ ਵੀ ਇੱਕ ਦਿਨ ਆਉਣਾ। ਜਿਹੜੇ ਜ਼ੁਲਮ ਕਰਦੇ ਨਾ ਬੰਗੜ ਸਾਹਿਬ, ਇਹਨਾਂ ਦੀ ਵੀ ਇੱਕ ਦਿਨ ਹਨੇਰੀ ਆਉਣੀ ਆ, ਜਿੱਥੇ ਮਰਜ਼ੀ ਚੱਲ ਜਾਣ। ਬਹੁਤ ਜ਼ੁਲਮ ਹੋ ਰਿਹਾ। ਥੈਂਕ ਯੂ ਤੁਹਾਡਾ, ਥੈਂਕ ਯੂ, ਸ਼ੁਕਰੀਆ ਸਰ। ਔਰ ਉੱਥੇ ਜੋ ਹੋ ਰਿਹਾ ਆ ਉਹ ਬਹੁਤ ਹੀ ਭਿਆਨਕ ਹੋ ਰਿਹਾ, ਔਰ ਜੰਗ ਤਾਂ ਕਿਸੇ ਨੂੰ ਵੀ ਕੋਈ ਫਾਇਦਾ ਨਹੀਂ ਦੇ ਸਕਦੀ। ਪਰ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਕਿ ਪੈਲਸਤੀਨੀ ਨੇ ਕਿਹਾ ਕਿ ਸਾਡੀ ਤਾਂ ਇੰਤਹਾ ਹੋ ਗਈ ਆ, ਔਰ ਜੋ ਕੁਛ ਹੋ ਰਿਹਾ ਤਬਾਹੀ ਹੋ ਰਹੀ ਆ ਇਨਸਾਨੀਅਤ ਦੀ, ਔਰ ਉਹਨਾਂ ਨੇ ਸਭ ਕੁਛ, ਇਜ਼ਰਾਈਲ ਨੇ ਉਹਨਾਂ ਦਾ ਇਲੈਕਟ੍ਰੀਸਿਟੀ ਬੰਦ ਕਰਤੀ ਆ, ਐਵਰੀਥਿੰਗ ਬੰਦ ਹੋ ਰਿਹਾ ਉੱਥੇ, ਪਤਾ ਨਹੀਂ ਕੀ ਹੋਣਾ। ਬੜਾ ਜ਼ੁਲਮ ਦੀ ਗੱਲ ਹੈ। ਪਰਮਾਤਮਾ ਆਪਣੀ ਮਿਹਰ ਕਰੇ, ਕੋਈ ਸਮਤ ਬਖਸ਼ੇ ਤਾਂ ਇਹ ਜਿਹੜੀ ਜੰਗ ਆ ਇਹ ਖਤਮ ਹੋ ਜਾਵੇ, ਫਿਰ ਹੀ ਅੱਛਾ ਹੋਏਗਾ। ਨਹੀਂ ਤਾਂ ਤਬਾਹੀ ਤਾਂ ਤਬਾਹੀ ਹੋ ਰਹੀ ਆ, ਹਜ਼ਾਰਾਂ ਹੀ ਲੋਕ ਜਿਹੜੇ ਮਰਦੇ ਜਾ ਰਹੇ ਆ, ਔਰ ਇਹ ਬਹੁਤ ਹੀ ਦੁਖਦਾਇਕ ਗੱਲ ਹੈ। ਅਸੀਂ ਲੋਕ ਤਾਂ ਬਾਹਰ ਬੈਠੇ ਦੇਖ ਹੀ ਸਕਦੇ ਹਾਂ, ਹੋਰ ਕੁਛ ਨਹੀਂ ਕਰ ਸਕਦੇ। ਔਰ ਜੋ ਉੱਥੇ ਤਬਾਹੀ ਦਾ ਮੰਜ਼ਿਲ ਚੱਲ ਰਿਹਾ, ਇੱਕ ਬਹੁਤ ਹੀ ਭਿਆਨਕ ਗੱਲ ਹੋ ਰਹੀ ਆ। ਸੋ ਰਿਸ਼ਤੇ ਤਾਈਓ ਰਿਸ਼ਤੇ ਰਹਿੰਦੇ ਸੱਜਣੋ ਸੁਹਾਵੇ। ਰਿਸ਼ਤਿਆਂ ਦੀ ਬਾਤ ਕਰਨ ਲੱਗੇ ਹਾਂ, ਦੋ ਮਿੰਟ ਆਪਣੇ ਪਾਸ ਹਨ, ਔਰ 2 ਮਿੰਟ ਜਿਹੜੀ ਆ ਹੁਣ ਮੇਰਾ ਖਿਆਲ ਆ ਕਿ ਕਿਸੇ ਦੀ ਲਾਈਨ ਜਿਹੜੀ ਆ ਹੁਣ ਉਹਨੇ ਮੰਮੀ ਸਾਹਿਬ ਨੇ ਲੈਣੀ ਨਹੀਂ, ਕਿਉਂਕਿ ਬਾਅਦ ਦੇ ਵਿੱਚ ਉਹ ਕਹਿੰਦੇ ਆ ਕਿ ਅਸੀਂ ਬਾਈ ਬਾਈ ਵੀ ਸਹੀ ਤਰ੍ਹਾਂ ਨਹੀਂ ਕਹਿ ਸਕਦੇ। ਸੋ ਰਿਸ਼ਤੇ ਤਾਈਓਂ ਰਿਸ਼ਤੇ ਰਹਿੰਦੇ ਸੱਜਣੋ ਸੁਹਾਵੇ। ਜੇ ਕੋਈ ਰਿਸ਼ਤਿਆਂ ਦੀ ਸਹੀ ਕੀਮਤ ਪਾਵੇ, ਉਹ ਰਿਸ਼ਤੇ ਕਿੰਜ ਸਾਥ ਹੰਡਾਵਣ ਉਮਰਾਂ ਸਾਰੀ, ਜਿੱਥੇ ਗਾਂ ਦੀ ਰੰਗਤ ਸਰਾਸਰ ਆਪਣਾ ਮੁੱਲ ਪਗਾਵੇ। ਜਦੋਂ ਗਾਂ ਆ ਗਿਆ ਤਾਂ ਫਿਰ ਰਿਸ਼ਤਾ ਜਿਹੜਾ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਅਖੇ ਦੋਸਤੋ, ਕਿਹਨੇ ਸਵਾਰਥੀ ਸੰਗ ਲੰਬਾ ਵਕਤ ਬਿਤਾਇਆ, ਇੱਕ ਨਾ ਇੱਕ ਦਿਨ ਉਹ ਰਿਸ਼ਤਾ ਆਖਰ ਟੁੱਟਦਾ ਹੀ ਟੁੱਟ ਜਾਵੇ। ਅਖੇ ਫਰਜ਼ ਬਿਹੂਣਾ ਬੇਵਫਾ ਜਿਉਣਾ, ਗਰਜ਼ ਨਿਗੂਣਾ ਰਿਸ਼ਤਾ ਕੋਹੜ ਬਿਮਾਰੀ, ਕਿਹੜਾ ਸੂਰਾ ਪਾਪਾਂ ਲਿਬੜੀ ਨਰਕੀ ਜੂਨ ਹੰਡਾਵੇ। ਇੱਕ ਕੁੱਖ ਤੋਂ ਜਾਏ ਬੱਚੇ, ਭੈਣ ਭਾਈਆਂ ਦੇ ਜਾਣੀਏ ਖੂਨੀ ਰਿਸ਼ਤੇ ਸੱਚੇ। ਪਰ ਜੇ ਉਹ ਦੁੱਖ ਸੁੱਖ ਦੇ ਨਾ ਸਾਂਝੀ ਹੋਵਣ, ਤਾਂ ਕਿਹੜੀ ਰਿਸ਼ਤੇਦਾਰੀ ਦਾ ਕਰਦੇ ਉਹ ਦਾਅਵੇ।
लिखा है कि खून के रिश्ते भी अक्सर टुट जाते जिथे धोखा फरेर गलबा पाते। अन्ना प्यार जानो बने कताही, अपने तो ही बंदा निश्चिंत धोखा खावे। प्यारे विश्वास ते जहान खड़ा है, कादर दा इंसान खड़ा है। पुलके बिना दागी होना, लालची संख रोना, विश क्योंकि विश्वास का तीनू केड़ा चावे केड़ा चावे। ये जीवन बहमुला गहना, बार बार ये हथ नहीं आना। काहे हो अकीर्तन गाफल, दुर्लभ जीवन मानस एवें ही खाकर लावे। सो रिश्ते ताइयों सजनों, रिश्ते रेंदे सुहावे, जे कोई रिश्तिया की सही सही कीमत पावे। आप सही सही कीमत पानी आ, निर्गौ प्यार करना और सच्चा प्यार करना। सो मैं सब ही मेरे शायरां दा, भरावां दा, भैणां दा बहुत ही दिलों धन्नवादी हाँ, जिहड़ा कि बहुत वधिया अपनी महफल इत्थे आके पाउंदे आ, चार चन्न लाउंदे आ। और ये कवि दरबार बहुत ही बुलंदियां ते जा रहा, और हर एक इंसान इहदी शोभा करदा है, क्योंकि वधिया गल दी हरेक ने शोभा करनी हुंदी है। सो सब दा धन्नवाद है। अगले हफ्ते आपां फिर, जे मालक ने अपनी मेहरबानी रखी, फिर कवि दिवस सबनों प्यार भरी जय गुरुदेव, धन गुरुदेव जी।